जी अकाल पुंगा तो ते नाल उन्हां ਦੀਆਂ ਸੰਗਤਾਂ ਸਾਡੇ ਕੋਲ ਪਹੁੰਚੀਆਂ ਨੇ। आओ सब तो पहला बाबा फौजा सिंह जी ਨੂੰ ਅਸੀਂ ਫਤਿਹ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਬਾ ਜੀ ਵਾਹਿਗੁਰੂ जी का खालसा वाहिगुरू जी की फतेह। फिर ਤੁਸੀਂ ਸਮਾਂ ਬਣਾਇਆ, ਤੁਹਾਡਾ ਬਹੁਤ ਧੰਨਵਾਦ। ਜਿਵੇਂ ਕਿ ਅਸੀਂ ਗੁਰੂ ਸਾਹਿਬ ਜੀ ਦਾ ਜੀਵਨ ਜਿਹੜਾ ਪਹਿਲਾਂ ਤੁਸੀਂ ਜ਼ਿਕਰ ਆਪਾਂ ਕਰ ਚੁੱਕੇ ਹੈਗੇ ਆ ਕਿ ਗੁਰੂ ਲਾਧੋ ਰੇ ਤੋਂ ਲੈ ਕੇ ਜਦੋਂ ਭਾਈ ਮੱਖਣ ਸ਼ਾਹ ਲਵਾਣਾ ਜੀ ਨੇ ਕੋਠੇ ਚੜ੍ਹ ਕੇ ਰੌਲਾ ਪਾਇਆ ਕਿ ਗੁਰੂ ਲਾਧੋ ਰੇ ਬਾਬਾ ਬਕਾਲਾ ਦੀ ਧਰਤੀ ਦੇ ਉੱਤੇ 22 ਮੰਜੀਆਂ ਲਾ ਕੇ ਬੈਠੇ ਸਨ, ਜਿਹੜੇ ਦਮ ਗੁਰੂ ਬਣੇ ਬੈਠੇ ਸਨ। ਉਹਨਾਂ ਨੇ ਯਤਨ ਕੀਤਾ, ਪਰ ਜਿਵੇਂ ਕਿ 8ਵੇਂ ਪਾਤਸ਼ਾਹ ਦਾ ਉਪਦੇਸ਼ ਸੀ ਕਿ ਬਾਬਾ ਬਕਾਲੇ, ਤੇ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਜੀ ਜਦੋਂ ਗੁਰੂ ਸਾਹਿਬ ਜੀ ਨੂੰ ਗੁਰਿਆਈ ਮਿਲੀ ਤੇ ਉਹਨਾਂ ਨੇ ਫਿਰ ਜਿਵੇਂ ਪ੍ਰਚਾਰ ਕੀਤਾ ਜਾਂ ਹੋਰ ਜਿਹੜੇ ਕਾਰਜ ਕੀਤੇ ਉਹਦੇ ਬਾਰੇ ਵੀ ਅੱਜ ਗੱਲ ਕਰਾਂਗੇ। ਤੇ ਤੁਸੀਂ ਅੱਜ ਦੀ ਜਿਹੜੀ ਗੱਲ ਆਪਾਂ ਜੇ ਦੇਖੀਏ ਉਸ ਸਮੇਂ ਦੇ ਵਿੱਚ ਜਦੋਂ ਗੁਰੂ ਸਾਹਿਬ ਜੀ 9ਵੇਂ ਪਾਤਸ਼ਾਹ ਬਣਦੇ ਨੇ, 9th ਮਾਸਟਰ ਬਣਦੇ ਨੇ, ਉਸ ਵੇਲੇ ਜੋ ਸਾਡਾ ਸਿੱਖੀ ਧਾਰਮਿਕ ਕੇਂਦਰ ਸੀ ਦਰਬਾਰ ਸਾਹਿਬ ਧੰਨ ਧੰਨ ਹਰਿਮੰਦਰ ਸਾਹਿਬ ਜੀ, ਉਹਦੇ ਉੱਥੋਂ ਦੀ ਜਿਹੜੀ ਸੇਵਾ ਦੀ ਸਮਾਜਿਕ ਆਰਥਿਕ ਜਾਂ ਕਿਹੋ ਜਿਹੀ ਜਿਹੜੀ ਸਥਿਤੀ ਸੀ ਉਸ ਸਮੇਂ ਦੇ ਵਿੱਚ, ਆਪਾਂ ਉੱਥੋਂ ਗੱਲ ਸ਼ੁਰੂ ਕਰੀਏ ਮੇਰੇ ਖਿਆਲ ਦੇ ਵਿੱਚ। ਜੀ ਬਾਬਾ ਜੀ। ਬਿਲਕੁਲ ਦੇਸਾਂ ਵਿਦੇਸਾਂ ਵਿੱਚ ਸਿੱਖ ਚੈਨਲ ਦੇ ਨਾਲ ਜੁੜੀਆਂ ਗੁਰਸਿੱਖ ਸੰਗਤਾਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਔਰ ਸਿੱਖ ਚੈਨਲ ਦਾ ਸਾਰਾ ਪੂਰਾ ਸਟਾਫ ਹਰਮਨ ਪਿਆਰਾ ਸਾਰੇ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਅਪਾਇੰਟਡ ਇੱਕ ਵਧੀਆ ਸਵਾਲ ਭਾਈ ਸਿੰਦਰਪਾਲ ਸਿੰਘ ਜੀ ਨੇ ਕੀਤਾ। ਅਸਲ ਦੇ ਵਿੱਚ 1630 ਦੇ ਵਿੱਚ ਭਾਈ ਸਿੰਦਰਪਾਲ ਸਿੰਘ ਜੀ ਨਾ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦਰਬਾਰ ਸਾਹਿਬ ਦਾ ਜਿਹੜਾ ਕੰਪਲੈਕਸ ਹੈ, ਜਿੰਨੀ ਸੇਵਾ ਹੈ ਜੀ, ਇਹ ਵਿੱਚੇ ਛੱਡ ਕੇ ਸਿੱਖਾਂ ਨੂੰ ਸਮਾ ਕੇ ਜਾਣਾ ਪੈ ਗਿਆ ਸੀ। ਔਰ ਜਾਣ ਦਾ ਕਾਰਨ ਇਹ ਸੀ ਕਿ ਜਿਹੜੀ ਜੰਗ ਲੜੀ ਗਈ ਕਰਤਾਰਪੁਰ ਸਾਹਿਬ ਦੀ, ਕਰਤਾਰਪੁਰ ਸਾਹਿਬ ਦੀ ਜੰਗ ਤੋਂ ਬਾਅਦ ਮਹਾਰਾਜ ਜੀ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਗੁਰਸਿੱਖਾਂ ਦੇ ਨਾਲ ਵੀ ਇਸ ਜਗ੍ਹਾ ਨੂੰ ਆਪਾਂ ਹੁਣ ਛੱਡ ਕੇ ਪਹਾੜੀ ਏਰੀਏ ਵੱਲ ਨਾਲ ਤਾਂ ਪ੍ਰਚਾਰ ਦਾ ਕੇਂਦਰ ਹੋ ਜਾਣਾ, ਉਧਰ ਪ੍ਰਚਾਰ ਹਜੇ ਹੋਇਆ ਨਹੀਂ ਸੀ ਜੀ। ਔਰ ਕੀਰਤਪੁਰ ਸਾਹਿਬ ਸੱਚੇ ਪਾਤਸ਼ਾਹ ਜੀ ਚਲੇ ਗਏ ਸੀ। ਕੀਰਤਪੁਰ 6ਵੇਂ ਪਾਤਸ਼ਾਹ ਚਲੇ ਗਏ ਤੇ ਸਤਿਗੁਰੂ ਜੀ 1644 ਦੇ ਵਿੱਚ ਸਰੀਰ ਪ੍ਰਤਿਆਗ ਕਰ ਜਾਂਦੇ ਆ ਤੇ ਗੁਰਤਾ ਗੱਦੀ ਦੇ ਉੱਤੇ ਆ ਜਾਂਦੇ ਆ 7ਵੇਂ ਪਾਤਸ਼ਾਹ ਗੁਰੂ ਹਰਿਰਾਏ ਮਹਾਰਾਜ ਜੀ। ਗੁਰੂ ਹਰਿਰਾਏ ਮਹਾਰਾਜ ਜੀ ਪਾਤਸ਼ਾਹ ਜੀ ਤਕਰੀਬਨ 1654 ਦੇ ਵਿੱਚ ਇੱਥੇ ਆਉਂਦੇ ਆ। ਮਤਲਬ ਉਸ ਟਾਈਮ ਤੱਕ 30 ਸਾਲ ਹੋ ਗਏ ਸੀ ਮਹਾਰਾਜ ਜੀ ਪਾਤਸ਼ਾਹ ਜੀ ਨੂੰ ਇਹ ਜਗ੍ਹਾ ਛੱਡਿਆ ਜੀ। 30 ਸਾਲ ਇਹ ਹੋ ਜਾਣਾ ਔਰ ਬਹੁਤ ਲੰਮਾ ਸਮਾਂ। ਭਾਵੇਂ ਦੇਖੋ ਪ੍ਰਚਾਰ ਖੰਡੂਰ ਸਾਹਿਬ, ਗੋਇੰਦਵਾਲ ਸਾਹਿਬ, ਕਰਤਾਰਪੁਰ ਸਾਹਿਬ ਔਰ ਇਹ ਸਾਰੇ ਕੇਂਦਰ ਬਣ ਚੁੱਕੇ ਸੀ। ਇੱਥੇ ਸਿੱਖ ਪ੍ਰਚਾਰ ਕਰਦੇ ਸੀ, ਮਹਾਰਾਜ ਨਾਲ ਦੀ ਨਾਲ ਸਿੱਖ ਪ੍ਰਚਾਰ ਪੈਦਾ ਕਰਕੇ ਵੀ ਭੇਜੀ ਜਾਂਦੇ ਸੀ। ਮਹਾਰਾਜ ਆਪ ਵੀ ਪ੍ਰਚਾਰ ਦੌਰੇ ਕਰਦੇ ਸੀ। ਪਰ 7ਵੇਂ ਪਾਤਸ਼ਾਹ ਸਿਰਫ 6 ਮਹੀਨੇ ਇੱਥੇ ਆਏ, ਸਿਰਫ 6 ਮਹੀਨੇ ਰਹੇ। ਔਰ ਸਮਝ ਲਓ ਜਦੋਂ ਤੋਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ 1630 ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਦੀ ਅੰਮ੍ਰਿਤਸਰ ਦੀ ਧਰਤੀ ਨੂੰ ਛੱਡ ਗਏ, ਉਦੋਂ ਬਾਅਦ ਪੂਰਨ ਤੌਰ ਤੇ ਕੋਈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਨਹੀਂ ਆਏ। ਇੱਥੋਂ ਫਿਰ ਜਦੋਂ ਮਹਾਰਾਜ ਜੀ ਜਦੋਂ ਸਤਿਗੁਰਾਂ ਦਾ ਸਰੂਪ 9ਵੇਂ ਗੁਰੂ ਨਾਨਕ ਸੰਗਤ ਨੇ ਗੁਰੂ ਨੇ ਨਵਾਜ਼ਤੇ, ਫਿਰ ਗੁਰੂ ਸਾਹਿਬ ਜੀ ਨੇ ਇੱਛਾ ਹੋਈ ਵੀ ਹਰਿਮੰਦਰ ਸਾਹਿਬ ਦਰਸ਼ਨ ਦੀਦਾਰ ਕੀਤੇ ਜਾਣ। ਜਿਹੜੇ ਉੱਥੋਂ ਦੇ ਪੁਜਾਰੀ ਨੇ, ਉੱਥੋਂ ਦੇ ਸੇਵਕ ਨੇ, ਉੱਥੋਂ ਦੇ ਮਸੰਦ ਨੇ, ਉੱਥੇ ਦੇ ਸੇਵਕ ਨੇ, ਟਹਿਲੂ ਜਣ ਨੇ ਔਰ ਉਸ ਮਾਝੇ ਦੀਆਂ ਗੁਰਸਿੱਖ ਸੰਗਤਾਂ ਪਿਆਰੀਆਂ ਦੇ ਦਰਸ਼ਨ ਦੀਦਾਰ ਕੀਤੇ ਜਾਣ। ਇੱਥੋਂ ਮਹਾਰਾਜ ਜੀ ਪਾਤਸ਼ਾਹ ਜੀ ਫਿਰ ਬਕਾਲੇ ਤੋਂ ਭਾਈ ਸਿੰਦਰਪਾਲ ਸਿੰਘ ਜੀ ਚੱਲਦੇ ਆ, ਨਾਲ ਫਿਰ ਮੱਖਣ ਸਾਹਿਬ ਦੀ ਫੌਜ ਸੀ ਆਪਣੀ ਜੀ, ਨਾਲ ਹੀ ਫੌਜ ਔਰ ਨਾਲ ਜਿਉਂ-ਜਿਉਂ ਹਜੂਮ ਜੁੜੀ ਜਾਂਦਾ ਇੰਨੀਆਂ ਗੁਰਸਿੱਖ ਸੰਗਤਾਂ ਜੁੜ ਗਈਆਂ। ਔਰ ਮਹਾਰਾਜ ਇਹ ਜਿਹੜਾ ਗੇਟ ਹੈ ਨਾ, ਦੇਖੋ ਸਮੇਂ-ਸਮੇਂ ਤੇ ਤਬਦੀਲ ਹੁੰਦੇ ਰਹਿੰਦੇ ਨੇ। ਇਤਿਹਾਸ ਦਰਾਉਂਦਾ ਵੀ ਸਾਡਾ ਜਿਹੜਾ ਅਕਾਲ ਤਖਤ ਸਾਹਿਬ ਤੋਂ ਸਾਰੇ 50-60 ਕਦਮ ਦੇ ਉੱਤੇ ਅੱਜ ਵੀ ਜੋ ਗੁਰਸਿੱਖ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਦਰਸ਼ਨ ਕਰੋਗੇ
ਥੜਾ ਸਾਹਿਬ ਨਾਮ ਦੇ ਇੱਕ ਗੁਰਦੁਆਰਾ ਸਾਹਿਬ ਨੇ ਬਣੇ ਹੋਏ, ਉਹ ਭੋਰਾ ਸਾਹਿਬ ਵੀ ਹੈ। ਉਹ ਉਦੋਂ ਧਰਤੀ ਇੰਨੀ ਨੀਵੀਂ ਸੀ, ਇੱਥੇ ਗੇਟ ਹੁੰਦਾ ਸੀ ਸੇਵਾਵਾਈ ਬਾਜ਼ਾਰ ਨੂੰ ਨਿਕਲਦਾ ਜੀ, ਮੇਨ ਗੇਟ ਇੱਥੇ, ਔਰ ਇੱਥੋਂ ਸਿੱਧੇ ਹੀ ਕੋਈ ਸਮਾਨ ਲਿਆਉਣਾ ਕਰਨਾ ਇੱਥੋਂ ਹੀ ਲਿਆਉਂਦੇ ਹੁੰਦੇ। ਉਸ ਗੇਟ ਵੱਡੇ ਵੱਡੇ ਗੇਟ ਲੱਗੇ ਉਹਨਾਂ ਸਮਿਆਂ ਦੇ, ਔਰ ਚਾਰੇ ਪਾਸੇ ਗੇਟ ਸੀ ਦਰਬਾਰ ਸਾਹਿਬ ਕੰਪਲੈਕਸ ਦੇ ਜੀ। ਇਹ ਗੇਟ ਰਾਹੀਂ ਮਹਾਰਾਜ ਜੀ ਨੇ ਸੋਚਿਆ ਵੀ ਇੱਥੋਂ ਦੀ ਆਵਾਂਗੇ ਆਪਾਂ, ਸੇਵਾ ਮਾਈ ਬਾਜ਼ਾਰ ਦੇ ਰਾਹੀਂ ਇੱਥੋਂ ਦੀ ਆਪਾਂ ਸਤਿਗੁਰ ਦੇ ਅਕਾਲ ਤਖਤ ਸਾਹਿਬ ਦੇ ਵਿੱਚ ਦੀ ਨਿਕਲ ਕੇ ਫਿਰ ਉੱਥੇ ਦਰਸ਼ਨ ਕਰਾਂਗੇ। ਹੁਣ ਅੱਗੇ ਮਸੰਦਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਤੋਂ ਮੇਨ ਸੀ ਧੀਰਮਲ। ਜਿਹੜਾ ਧੀਰਮਲ ਸੀ ਉਹ ਮੇਨ ਉਹਦਾ ਨਾਮ ਸੀਗਾ ਵੱਡਿਆਂ 'ਚ, ਔਰ ਇੱਕ ਮਿਹਰਬਾਨ ਉਹ ਗੁਰੂ ਅਰਜਨ ਦੇਵ ਮਹਾਰਾਜ ਚ ਪਾਤਸ਼ਾਹ ਜੀ ਦਾ ਭਤੀਜਾ ਸੀ, ਬਿਰਤੀ ਚੰਦ ਜੀ ਦਾ ਬੱਚਾ। ਔਰ ਇਹਨਾਂ ਦੇ ਨਾਲ ਹੁਣ ਗੁਰੂ ਹਰਿਰਾਏ ਮਹਾਰਾਜ ਚ ਪਾਤਸ਼ਾਹ ਜੀ ਤੋਂ ਬਾਅਦ ਜਿਹੜੇ ਉਹਦੇ ਸੁਪੁੱਤਰ ਹੋਏ ਰਾਮ ਰਾਏ ਜੀ, ਉਹ ਵੀ ਨਾ, ਇਹ ਤਿੰਨ ਜਣੇ ਰਲ ਗਏ ਇਕੱਠੇ। ਇਹ ਗੁਰੂ ਘਰ ਦੇ ਵਿਰੋਧੀ ਸੀ ਤੇ ਸਰਕਾਰ ਨਾਲ ਇਹਦਾ ਹੱਥ ਮਿਲਿਆ ਸੀ। ਔਰ ਇਹ ਜਦੋਂ ਸਾਹਿਬਜ਼ਾਦੇ ਸੀ ਸੋਢੀਆਂ ਦੇ, ਜਿਹੜੇ ਤੁਸੀਂ ਪਹਿਲਾਂ ਕਿਹਾ ਕਿ 22 ਮੰਜੀਆਂ ਲਾਈਆਂ, ਇਹ ਸੋਢੀਆਂ ਦੇ ਖਾਨਦਾਨ ਚੋਂ ਸਾਹਿਬਜ਼ਾਦੇ ਸੀ ਸਾਰੇ, ਔਰ ਜਿਹੜੇ ਗੁਰੂ ਬਣ ਕੇ ਬੈਠੇ ਸੀ। ਹੁਣ ਗੁਰੂ ਜਦੋਂ ਪ੍ਰਗਟ ਹੋ ਗਿਆ ਸਾਰਿਆਂ ਨੂੰ ਆਪਣੀਆਂ ਮੰਜੀਆਂ ਚੱਕਣੀਆਂ ਪੈ ਗਈਆਂ। ਮਸੰਦ ਇਹ ਸਾਰੀ ਚੀਜ਼ ਦਾ ਅਸਰ ਜਿਹੜੇ ਮੇਨ ਮਸੰਦ ਸ੍ਰੀ ਹਰਿਮੰਦਰ ਸਾਹਿਬ ਸੇਵਾ ਕਰਦੇ ਸੀ ਉਹਨਾਂ ਤੇ ਹੋਇਆ ਵੀ ਐਡਾ ਵੱਡਾ ਪ੍ਰਤਾਪ ਗੁਰੂ ਘਰ ਦੇ ਵਿੱਚੋਂ ਜਿੰਨੇ ਸਾਹਿਬਜ਼ਾਦੇ ਸੀ, ਗੁਰੂ ਕਿਆਂ ਦੇ ਵਿੱਚੋਂ, ਚਾਚੇ ਤਾਇਆਂ ਦੇ ਔਰ ਮਾਮਿਆਂ ਚਾਚਿਆਂ ਦੇ ਸੋਢੀਆਂ ਦੇ ਵਿੱਚੋਂ ਵੀ ਜਿਹੜੇ ਆਪਦੇ ਆਪ ਨੂੰ ਗੁਰੂ ਦਾ ਖਿਤਾਬ ਦਿੰਦੇ ਸੀ, ਉਹ ਸਾਰੇ ਉਹਨਾਂ ਦੇ ਦੀਵੇ ਬੁਝ ਗਏ, ਉਮਰ ਦਾ ਪ੍ਰਕਾਸ਼ ਹੋ ਗਿਆ। ਉਹ ਕਿਤੇ ਨਾ ਸਾਡੇ ਸਿੰਦਰਪਾਲ ਸਿੰਘ ਜੀ ਅੰਦਰ ਹੁੰਦੀ ਹੈ ਇੱਕ ਗੱਲ, ਇੱਕ ਤਾਂ ਸਰਦਾ ਭਾਵਨਾ ਜੀ, ਇੱਕ ਹੁੰਦਾ ਹੈ ਮਕਸਦ ਕੋਈ ਬਿਲਕੁਲ ਖੁਦਗਰਜੀ। ਉਹ ਕਿਤੇ ਮਕਸਦ ਤੇ ਖੁਦਗਰਜੀਆਂ ਪ੍ਰਗਟ ਹੋ ਗਈਆਂ ਉੱਥੋਂ ਦੇ ਸੇਵਾਦਾਰਾਂ ਚ, ਮਸੰਦਾਂ ਚ। ਉਹਨਾਂ ਕਹੇ ਜੀ ਗੁਰੂ ਸਾਹਿਬ ਨੇ ਇੱਥੇ ਪੱਕੇ ਡੇਰੇ ਲਾ ਲਏ, 30 ਸਾਲ ਤੋਂ ਸਾਡਾ ਕੰਮ ਚੱਲ ਰਿਹਾ ਹੈ ਤੇ ਤਾਂ ਫੇਲ ਹੋ ਜਾਊਗਾ, ਸਾਡੀ ਦੁਕਾਨ ਬੰਦ ਹੋ ਜਾਊ। ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ। ਵਾਹ। ਉੱਥੋਂ ਦੀ ਤੁਸੀਂ ਕਹਿੰਦੇ ਸੀ ਆਰਥਿਕ ਅਵਸਥਾ ਹੈ ਜੀ ਸੀ ਭਾਈ ਸਿੰਦਰਪਾਲ ਸਿੰਘ ਜੀ। ਆਹ ਜਿਹੜਾ ਬਿਆਸ ਦਰਿਆ ਹੈ, ਬਿਆਸ ਦਰਿਆ ਤੋਂ ਇਧਰਲਾ ਏਰੀਆ ਸਾਰਾ ਮਾਝੇ ਦਾ, ਇਹ ਤਾਂ ਸੀ ਧੀਰਮਲੀਆਂ ਦੇ ਕਬਜ਼ੇ 'ਚ, ਮਿਹਰਬਾਨ ਦੇ ਕਬਜ਼ੇ 'ਚ। ਮਿਹਰਬਾਨ ਦੀ ਇੱਥੇ ਤੂਤੀ ਬੋਲਦੀ ਸੀ। ਔਰ ਬਿਆਸ ਤੋਂ ਅੱਗੇ ਸਤਲੁਜ ਦਾ ਜਿਹੜਾ ਜਲੰਧਰ ਏਰੀਆ ਸੀ ਜੀ ਸਾਰਾ, ਇਹ ਧੀਰਮਲੀਆਂ ਦੇ ਕਬਜ਼ੇ ਸੀ, ਉੱਥੇ ਕਰਤਾਰਪੁਰ। ਔਰ ਜਿਹੜੇ ਸਰਦਾਵਾਨ ਗੁਰਸਿੱਖ ਸੀ ਪਿਆਰੇ, ਉਹ ਸਾਰੇ ਕੀਰਤਪੁਰ ਸਾਹਿਬ ਜਾਇਆ ਕਰਦੇ ਸੀ। ਇੱਧਰ ਜਿਹੜੇ ਖੰਡੂਰ ਸਾਹਿਬ, ਗੋਇੰਦਵਾਲ ਸਾਹਿਬ, ਕਰਤਾਰਪੁਰ ਜਿਹੜਾ ਹੁਣ ਪਾਕਿਸਤਾਨ ਚ ਰਹਿ ਗਏ, ਇੱਥੇ ਜਿਹੜੇ ਸੇਵਕ ਲਾਏ ਸੀ ਉਹ ਆਪਣਾ ਤਾਣ ਬਾਣ ਜ਼ੋਰ ਲਾਉਂਦੇ ਸੀ ਪੂਰਾ। ਪਰ ਇਹਨਾਂ ਦਾ ਜ਼ੋਰ ਸਰਕਾਰਾਂ ਕਰਕੇ ਥੋੜਾ ਇੱਧਰ ਜ਼ਿਆਦੇ, ਸਾਰਾ ਕੇਂਦਰ ਕੀਰਤਪੁਰ ਸਾਹਿਬ ਬਣ ਗਿਆ ਸੀ ਜੀ। ਉਹ ਦੇਖੋ ਫਿਰ ਉਹ ਇਹ ਮਹਾਰਾਜ ਜੀ ਆਏ ਤਾਂ ਸੀ ਦਰਸ਼ਨ ਕਰਨ, ਜਿਹੜੇ ਬਚਪਨ ਚ 9 ਸਾਲ ਉੱਥੇ ਖੇਡੇ, ਅੱਜ ਸਮਾਂ ਆ ਗਿਆ ਗੁਰੂ ਬਣ ਕੇ ਉਹਨਾਂ ਨੂੰ ਦਰਵਾਜ਼ਾ ਬੰਦ ਕਰ ਲਿਆ। ਮੈਂ ਸਿੱਖ ਚੈਨਲ ਦੇ ਜਰੀਏ ਬੇਨਤੀ ਕਰਨੀ ਚਾਹੁੰਦਾ ਸੰਗਤਾਂ ਨੂੰ, ਕਦੇ ਕਿਸੇ ਨੂੰ ਦਰਵਾਜ਼ਾ ਨਾ ਬੰਦ ਕਰਿਓ। ਗੁਰੂ ਘਰ ਦਾ ਦਰਵਾਜ਼ਾ ਤਾਂ ਕਦੇ ਨਾ ਬੰਦ ਕਰੋ। ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌਬਾਨਾ ਕੋ ਸਾਂਝਾ। ਔਰ ਇੱਥੋਂ ਹੀ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕਰਨਾ ਸਿੱਖ ਚੈਨਲ ਦੇ ਜਰੀਏ ਕਿ ਜਿਹੜੇ ਜਾਤ ਦੇ ਆਧਾਰ ਤੇ ਗੁਰਦੁਆਰੇ ਸਾਹਿਬ ਬਣੇ ਨੇ, ਇਹ ਖਤਮ ਹੋ ਜਾਣੇ ਚਾਹੀਦੇ ਨੇ, ਬੰਦ ਕਰ ਦੇਣੇ ਚਾਹੀਦੇ ਨੇ। ਔਰ ਮੈਂ ਸੋਚਦਾ ਸਿੱਖਾਂ ਦੇ ਨਾਮ ਦੇ ਮੂਹਰੇ ਸਰਦਾਰ ਮਗਰ ਸਿੰਘ ਤੇ ਬੀਬੀਆਂ ਦੇ ਮੂਹਰੇ ਸਰਦਾਰ ਨਹੀਂ ਤੇ ਮਗਰ ਕੌਰ ਲੱਗ ਜਾਣਾ ਚਾਹੀਦਾ। ਆ ਜਾਤ ਪਾਤ ਨੇ ਬੜੇ ਘਾਟੇ ਦਿੱਤੇ ਐ। ਤੁਸੀਂ ਦੇਖ ਲਓ, ਗੁਰੂ ਨੂੰ ਦਰਵਾਜ਼ਾ ਬੰਦ ਕਰਤਾ, ਫਿਰ ਗੁਰੂ ਸਾਹਿਬ ਬੈਠੇ ਡੀਕ ਕੀਤੀ। ਗੁਰੂ ਸਾਹਿਬ ਨੇ ਮੱਖਣ ਸਾਹਿਬ ਨੂੰ ਕਿਹਾ ਵੀ ਮੱਖਣ ਸਾਹਿਬ ਸਾਡਾ ਮਾਣਾ ਹੁਣ ਇੱਥੋਂ ਜਾਣ ਦਾ ਤੇ ਅਸੀਂ ਜਾਈਏ। ਉਹ ਕਹਿੰਦਾ ਸਤਿਗੁਰ ਜੀ ਮੈਂ ਥੋੜਾ ਜਿਹਾ ਸਮਝਾਵਾਂ ਜੇ ਇਹਨਾਂ ਨੂੰ। ਸਤਿਗੁਰ ਕਹਿੰਦੇ ਦੇਖ ਜੀ ਕਿਸੇ ਦੀ ਕਿਸਮਤ ਜਾਗਦੀ ਹੈ, ਤੂੰ ਸਮਝਾ ਲੈ ਜੀ। ਔਰ ਕਹਿੰਦਾ ਨਾਲੇ ਮੇਰਾ ਮਹਾਰਾਜ ਜੀ ਮਨ ਹੈ, ਹਰਿਮੰਦਰ ਸਾਹਿਬ ਆਇਆ ਕੁਛ ਭੇਟ ਹੈ ਤੇ ਕਿਸੇ ਨੂੰ ਤਾਂ ਦਈਏ ਇਹ ਜੀ। ਉਹ ਜਦੋਂ ਮਹਾਰਾਜ ਜੀ ਤਾਂ ਉੱਥੋਂ ਚੱਲ ਗਏ, ਆ ਸੁਲਤਾਨਵਿੰਡ ਗੇਟ ਨਾ ਤੁਸੀਂ ਦੇਖੋਗੇ ਉਹ ਸ਼ਹੀਦਾਂ ਦੇ ਨਾਲ ਜੀ, ਸੁਲਤਾਨਵਿੰਡ ਗੇਟ ਅਜੇ ਵੀ ਉਹ ਬਣੇ ਹੋਏ ਆ। ਇਹ ਮਹਾਰਾਜ ਰਣਜੀਤ ਸਿੰਘ ਨੇ ਬਣਾਏ ਸੀ ਜੀ। ਇੱਥੋਂ 2.5 ਕਿਲੋਮੀਟਰ 3 ਕਿਲੋਮੀਟਰ ਅੱਗੇ ਬੱਲਾ ਪਿੰਡ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਇੱਥੋਂ ਚੱਲ ਕੇ ਨਾ ਜੇ ਮਹਾਰਾਜ ਜੀ ਉੱਥੇ ਗਏ
ਮੈਂ ਕਹਿਣਾ ਜਿਉਂਦੀਆਂ ਰਹਿਣ ਸਾਡੀਆਂ ਮਾਈਆਂ। ਮੈਂ ਨਮਸਕਾਰ ਕਰਾਂ ਮਾਝੇ ਦੀਆਂ ਮਾਈਆਂ ਨੂੰ। ਇਹਨਾਂ ਨੇ ਜਰਨੈਲ ਵੀ ਬੜੇ ਜੰਮੇ ਔਰ ਇਹ ਥੰਮ ਵੀ ਬਣ ਕੇ ਏਰੀਆ ਰਿਹਾ ਕਿਤੇ ਨਾ ਕਿਤੇ ਹੈ। ਬੜੇ ਮਰਦ ਦਲੇਰ ਨੇ। ਪਰ ਉਸ ਟਾਈਮ ਮਹਾਰਾਜ ਜੀ ਪਾਤਸ਼ਾਹ ਜੀ ਕਿਤੇ ਇਹਨਾਂ ਨੂੰ ਬਚਨ ਕਰ ਗਏ, ਅੰਮ੍ਰਿਤ ਸਰੀਏ ਅੰਦਰ ਸੜੀਏ। ਮਹਾਰਾਜ ਜੀ ਪਾਤਸ਼ਾਹ ਜਿਹੜਾ ਬਚਨ ਸੀ ਕਿਤੇ ਮਾਈਆਂ ਨੂੰ ਪਤਾ ਲੱਗਿਆ। ਉਦੋਂ ਸਿੰਦਰਪਾਲ ਸਿੰਘ ਜੀ ਘਰਾਂ ਦੇ ਵਿੱਚ ਨਾ ਦੁੱਧ ਕਾੜਦੇ ਹੁੰਦੇ, ਕਾੜਨੀਆਂ ਆ ਸਾਡੇ ਪੁਰਾਣਿਆਂ ਨੂੰ ਤਾਂ ਪਤਾ ਜਿਹੜੇ ਸੁਣਦੇ ਨੇ ਜੀ ਜੀ। ਅੱਜ ਕੱਲ ਦੇ ਬੱਚਿਆਂ ਨੂੰ ਪਤਾ ਨਹੀਂ। ਮਿੱਟੀ ਦੇ ਭਾਂਡਿਆਂ 'ਚ ਨਾ ਦੁੱਧ ਹੁੰਦੇ ਸੀ ਆਮ। ਮੱਝਾਂ ਬਾਹਰ ਚਰਦੀਆਂ ਸੀ, ਚਰਾਂਦਾ ਹੁੰਦੀਆਂ, ਦੁੱਧ ਆਮ ਸੀ। ਕਾੜਨੀਆਂ 'ਚ ਘਰ ਦੇ ਘੀ ਹੁੰਦੇ। ਜਦੋਂ ਮਾਝੇ ਦੀਆਂ ਮਾਈਆਂ ਨੂੰ ਲੱਗਿਆ ਪਤਾ ਵੀ ਮਹਾਰਾਜ ਜੀ ਨੂੰ ਤਾਂ ਇਹਨਾਂ ਨੇ ਆ ਜਿਹੜੇ ਸੇਵਕ ਨੇ, ਜਿਹੜੇ ਮਸੰਦ ਨੇ, ਜਿਹੜੇ ਪੁਜਾਰੀ ਨੇ, ਉਹਨਾਂ ਨੇ ਤਾਂ ਦਰਵਾਜ਼ੇ ਹੀ ਨਹੀਂ ਖੋਲਿਆ। ਹੌਂਕਾ ਪਿਆ ਵਿਚਾਰੀਆਂ ਨੂੰ। ਇੱਕ ਦੂਜੇ ਨੂੰ ਦੱਸਦੇ ਆਂਢੀਆਂ ਗਵਾਂਢੀਆਂ ਨੂੰ ਸਾਰੇ ਖਬਰ ਫੈਲ ਗਈ। ਉਹਨਾਂ ਨੇ ਚੱਕੀਆਂ ਦੁੱਧ ਦੀਆਂ ਕਾੜਨੀਆਂ ਔਰ ਕੱਪੜੇ ਦਾ ਉਹਨੂੰ ਬਿੰਨੂ ਜਿਹਾ ਇਹਨੂੰ ਕਹਿੰਦੇ ਨੇ, ਇੱਥੇ ਰੱਖ ਕੇ ਨਾ ਉੱਤੇ ਝੋਲਿਆਂ ਦੇ ਵਿੱਚ ਪਾਈ ਸ਼ੱਕਰ ਤੇ ਨਾਲ ਬਾਟੇ। ਹੁਣ ਮਹਾਰਾਜ ਜੀ ਦੇ ਨਾਲ ਇੰਨੀ ਸੰਗਤ ਉਹ ਜਾ ਕੇ ਮਹਾਰਾਜ ਜੀ ਨੂੰ ਘੇਰ ਲਿਆ ਬੱਲਾ ਪਿੰਡ। ਅੱਛਾ ਜੀ। ਦੇਖੋ ਤੁਸੀਂ ਮਾਈਆਂ ਨੇ ਧਾਨੋ ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ। ਉਹ ਗੁਰੂ ਪੀਰਾਂ ਦਾ ਅੱਜ ਤੱਕ ਦੁਨੀਆ ਤੇ ਕਦੇ ਬਾਚਨ ਨਹੀਂ ਮੁੜਿਆ ਦੇਖਿਆ ਜੀ। ਪਰ ਧੰਨ ਮਾਝੇ ਦੀਆਂ ਮਾਈਆਂ ਗੁਰੂ ਦੇ ਬਾਚਨ ਵੀ ਮੁੜਾਤੇ ਮਹਾਰਾਜ ਤੋਂ। ਕਮਾਲ ਇਹ ਹੋ ਗਈ ਭਾਈ ਸਿੰਦਰਪਾਲ ਸਿੰਘ ਜੀ ਰੱਖ ਕੇ ਨਾ ਦੁੱਧ ਦੀਆਂ ਕਾੜਨੀਆਂ ਜੀ। ਲੰਮੀਆਂ ਪੈ ਗਈਆਂ ਸਾਡੀਆਂ ਮਾਵਾਂ। ਵਾਹਿਗੁਰੂ। ਗੁਰੂ ਸੀ ਦਿਆਲੂ ਕਿਰਪਾਲੂ ਬਹੁਤ ਨੇ ਗੁਰੂ ਤਾਂ ਬਹੁਤ। ਔਰ ਮਹਾਰਾਜ ਤਾਂ ਵੈਸੀ ਬਰਾਗ ਵਿੱਚ ਰਹਿੰਦੇ ਸੀ। ਉਹ ਦੇਖ ਕੇ ਸੀਣ ਮਹਾਰਾਜ ਜੀ ਇੰਨਾ ਪਿਆਰ ਦੇਖ ਕੇ ਮਹਾਰਾਜ ਕਹਿੰਦੇ ਲਾਹੌਰ ਸ਼ਹਿਰ ਕਹਿਰ ਸਭਾ ਪਹਿਰ ਅੰਮ੍ਰਿਤ ਸਰ ਸਿਫਤੀ ਦਾ ਕਰ। ਉਹਨਾਂ ਨੇ ਨਾ ਜਦੋਂ ਮਹਾਰਾਜ ਦੇ ਬਾਚਨ ਸੁਣੇ ਸ਼ੱਕਰਾਂ ਪਾਲੀਆਂ ਕਾੜਨੀਆਂ ਚ ਤੇ ਘੋਲ ਕੇ ਬਾਟੇ ਕੱਢ ਕੇ ਲੰਗਰ ਲਾਤੇ ਦੁੱਧ ਦੇ। ਵਾਹਿਗੁਰੂ। ਔਰ ਉਧਰ ਮੱਖਣ ਸਾਹ ਜਦੋਂ ਪਤਾ ਲੱਗਿਆ ਮਸੰਦਾਂ ਨੂੰ ਵੀ ਮੱਖਣ ਸਾਹ ਜਿਹੜਾ ਵਪਾਰੀ ਹੈ ਔਰ ਜਿਹਦੇ ਜਰੀਏ ਨਾਲ ਮਹਾਰਾਜ ਨੇ ਸੇਵਾ ਲਈ ਸਤਿਗੁਰ ਪ੍ਰਗਟ ਹੋਏ, ਉਹ ਬਾਹਰ ਭੇਟਾ ਲਈ ਖੜਾ ਖੋ ਕੇ ਪੁਜਾਰੀ ਇਕੱਠੇ ਇੱਕ ਦੂਜੇ ਤੋਂ ਮੂਹਰੇ ਮੂੰਹ। ਅੱਛਾ ਜੀ। ਝੋਲੀਆਂ ਉਹ ਮਹਾਰਾਜ ਕਹਿੰਦੇ ਤੁਸੀਂ ਝੋਲੀ ਇੱਥੇ ਨਾ ਅੱਡੋ, ਜੇ ਝੋਲੀ ਅੱਡਣੀ ਆ ਮਹਾਰਾਜ ਤੁਹਾਨੂੰ ਤਾਰਨ ਆਏ ਸੀ ਅੱਜ, ਉਹ ਤੁਸੀਂ ਦਰਵਾਜ਼ੇ ਬੰਦ ਕਰ ਲਏ। ਉਹ ਕਮਲੇ ਗੁਰੂ ਨੂੰ ਕਿਤੇ ਦਰਵਾਜ਼ੇ ਬੰਦ ਕਰੀਂਦੇ ਨੇ। ਦਰਵਾਜ਼ੇ ਬੰਦ ਸਿੰਦਰਪਾਲ ਸਿੰਘ ਜੀ ਦੁਸ਼ਮਣ ਵੀ ਆ ਜੇ ਨਾ ਉਹਨੂੰ ਮਨਾ ਕਰੇ। ਜੋ ਸੰਗਤਾਂ ਦਾ ਇੰਨਾ ਠਾਠਾਂ ਮਾਰਦਾ ਪਿਆਰ ਦੇਖਿਆ ਉਹਨਾਂ ਨੇ, ਮਸੰਦਾਂ ਉੱਤੇ ਕੋਈ ਅਸਰ ਨਹੀਂ ਹੋਇਆ ਹੋਣਾ। ਨਾ ਜੀ, ਮੈਂ ਤੁਹਾਨੂੰ ਦੱਸਦਾ ਜੀ। ਮੱਖਣ ਸਾਹ ਹੈ ਗੁਰਮੁਖ ਸੀਗੇ ਜੀ। ਦੇਖੋ ਇੱਕੋ ਗੁਰਮੁਖ ਪ੍ਰਚਾਰ ਦੀ ਉਹ ਗੱਲ ਹੈ। ਉਹ ਕਹਿੰਦੇ ਤੁਸੀਂ ਮੇਰੇ ਨਾਲ ਆਓ, ਤੁਸੀਂ ਮੇਰੇ ਨਾਲ ਆਓ, ਮਹਾਰਾਜ ਬਖਸ਼ ਲੈਣਗੇ ਤੁਹਾਨੂੰ। ਉਹ ਉਹਨਾਂ ਦੇ ਲਾਲ ਫਿਰ ਵੀ ਮਨ ਚ ਕਿ ਇੱਥੋਂ ਤਾਂ ਮਿਲ ਗਈਆਂ ਜਿਹੜਾ ਮਾਲ ਮਿਲਣਾ ਸੀ, ਵੀ ਗੁਰੂ ਸਾਹਿਬ ਵੀ ਸਾਨੂੰ ਉਵੇਂ ਹੀ ਨਵਾਜਣਗੇ। ਉਹ ਆ ਕੇ ਇੱਕ ਤਾਂ ਮਸੰਦਾਂ ਨੇ ਨਾ ਗੁਰੂ ਦਾ ਸਤਿਕਾਰ ਨਹੀਂ ਕੀਤਾ। ਇੱਕੋ ਜਿਹੜੀ ਮਾਫੀ ਮੰਗਣੀ ਸੀ ਨਾ, ਜੇ ਕੋਈ ਨਿਭ ਜਾਵੇ ਨਾ, ਮੈਂ ਕਹਿੰਦਾ ਲੱਖਾਂ ਗੁਨਾਹ ਹੋਣ ਭਾਈ ਸਿੰਦਰਪਾਲ ਸਿੰਘ ਜੀ। ਹੁਣ ਸਾਡੇ 'ਚ ਦੇਖ ਲਓ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਬਾਲਾਂ ਤੱਕ ਇੱਕ ਇੱਕ ਰੋਮ ਵਿੱਚ ਕਰੋੜਾਂ ਅਵਗਣਾ ਸਾਡੇ ਸਤਿਗੁਰੂ ਹੀ ਸਾਨੂੰ ਬਖਸ਼ ਲੈਂਦੇ ਆ। ਬਿਲਕੁਲ ਜੀ। ਗੁਰੂ ਬਖਸ਼ਿੰਦਾ ਹਮੇਸ਼ਾ ਨਿਰਭਉ ਨਿਰਵੈਰ ਹੈ। ਉਹ ਜਦੋਂ ਉੱਥੇ ਵੀ ਕੋਈ ਪਿਆਰ ਨਾ ਦਿਖਾਇਆ, ਮਹਾਰਾਜ ਜੀ ਪਾਤਸ਼ਾਹ ਜੀ ਕਹਿੰਦੇ ਨੈਮ ਸੰਦ ਤੁਮ ਅੰਮ੍ਰਿਤ ਸਰੀਏ, ਹੈ ਨਾ ਜੀ। ਤ੍ਰਿਸ਼ਨਾ ਗਾਤਾ ਅੰਦਰ ਸੜੀ, ਕਹਿੰਦੇ ਤ੍ਰਿਸ਼ਨਾ ਕਰਕੇ ਤੁਸੀਂ ਅੰਦਰੋਂ ਸੜੇ ਹੋਏ ਹੋ, ਤੁਸੀਂ ਤਾਂ ਅੰਮ੍ਰਿਤਸਰ ਦੇ ਲੱਗਦੇ ਹੀ ਨਹੀਂ, ਹੈ ਨਾ। ਹਾਂ, ਜੇ ਉਸ ਨਗਰੀ ਉੱਤੇ ਜਿੱਥੇ ਪੰਜਵੇਂ ਪਾਤਸ਼ਾਹ ਦੀ ਐਡੀ ਰਹਿਮਤ ਵਰਤੀ ਹੋਵੇ ਜੀ। ਹੋਏ ਭਾਈ ਸਿੰਦਰਪਾਲ ਸਿੰਘ ਜੀ। ਦੁਨੀਆ ਕਹਿੰਦੀ ਮੈਂ ਸੰਤ ਨਹੀਂ ਕਦੇ ਦੇਖਿਆ। ਮੈਂ ਕਹਿੰਦਾ ਹੁਣ ਜੇ ਸੰਤ ਦੇਖਣੇ ਆ ਨਾ ਹਰਿਮੰਦਰ ਸਾਹਿਬ ਚੱਲ ਜਾਓ। ਠੀਕ ਹੈ, ਹੈ ਨਾ ਬਾਬਾ ਜੀ। ਆਹ ਗੱਲਾਂ ਬਾਤਾਂ ਭਾਈ ਸਿੰਘ। ਠੀਕ ਹੈ, ਬਹੁਤ ਵਧੀਆ। ਤੁਸੀਂ ਜਿਹੜਾ ਬਹੁਤ ਵਧੀਆ ਵਰਤਾਨ ਦੱਸਿਆ ਕਿ ਕਿਹੋ ਜਿਹਾ ਹੋਇਆ। ਬਹੁਤ ਸਾਰੇ ਸਾਡੇ ਸੰਗਤਾਂ ਨੂੰ ਇਹ ਨਹੀਂ ਪਤਾ ਸੀਗਾ ਕਿ
ਨੌਵੇਂ ਪਾਤਸ਼ਾਹ ਕਿਹੜੀ ਹਾਲਤਾਂ ਦੇ ਵਿੱਚ ਦੁਬਾਰਾ ਜਦੋਂ ਜਾਂਦੇ ਆ ਗੁਰੂ ਸਾਹਿਬ ਦੀ ਜੋਤ ਲੈ ਕੇ, ਜਦੋਂ ਨੌਵੇਂ ਪਾਤਸ਼ਾਹ ਦੀ ਜੋਤ ਪਹਿਲੇ ਪਾਤਸ਼ਾਹ ਦੀ ਜੋਤ ਨੂੰ ਵਿੱਚ ਆਉਂਦੀ ਆ ਤੇ ਫਿਰ ਜਾਂਦੇ ਆ, ਤੇ ਉਹ ਜਿਹੜਾ ਨਜ਼ਾਰਾ ਤੁਸੀਂ ਵਰਣਨ ਕੀਤਾ, ਮੇਰੇ ਖਿਆਲ ਬਹੁਤ ਸਾਰੀਆਂ ਸਾਡੇ ਦਰਸ਼ਕਾਂ ਨੂੰ ਪਤਾ ਲੱਗਾ ਹੋਵੇਗਾ ਜਾਣ ਕੇ। ਤੇ ਹੁਣ ਸਾਡੇ ਨਾਲ ਜਿਵੇਂ ਕਿਹਾ ਕਿ ਕਾਲ ਬੰਗਾ ਤੋਂ ਹੋਰ ਸੰਗਤਾਂ ਵੀ ਆਈਆਂ ਨੇ ਤੇ ਸਾਡੇ ਮਹਿਮਾਨ ਆਏ ਨੇ, ਤੇ ਖਾਸ ਤੌਰ ਤੇ ਸਾਡੇ ਕੋਲ ਇੱਕ ਇਹੋ ਜਿਹਾ ਇਨਸਾਨ ਆਇਆ ਹੈ ਜਿਸ ਦਾ ਸਿੱਖ ਧਰਮ ਦੇ ਨਾਲ ਪਹਿਲਾਂ ਤਾਂ ਕੋਈ ਵਾਸਤਾ ਨਹੀਂ ਸੀ, ਪਰ ਪਤਾ ਲੱਗਿਆ ਕਿ ਜਦੋਂ ਬਾਬਾ ਜੀ ਦੀ ਸੰਗਤ ਵਿੱਚ ਆਏ, ਜਦੋਂ ਮਿਲੇ, ਤੇ ਇਹ ਰੂਹਾਂ ਦੀ ਗੱਲ ਹੁੰਦੀ ਆ ਕਿ ਉਹ ਰੂਹਾਂ ਨੇ ਇੱਕਦਮ ਕਹਿੰਦੇ ਕਲਿੱਕ ਕਰ ਲਿਆ। ਸੋ ਅਸੀਂ ਹੁਣ ਦੂਜੇ ਸੰਗਤਾਂ ਦੇ ਨਾਲ, ਮਹਿਮਾਨਾਂ ਦੇ ਨਾਲ ਵੀ ਗੱਲ ਕਰਾਂਗੇ, ਤੇ ਸਭ ਤੋਂ ਪਹਿਲਾਂ ਅਸੀਂ ਆਂਡਰੇ ਕੁਰਾਨੀ ਦੇ ਨਾਲ ਗੱਲ ਕਰਾਂਗੇ। ਆਂਡਰੇ ਕੁਰਾਨੀ, ਵੈਲਕਮ ਬੈਕ ਟੂ ਸਿੱਖ ਚੈਨਲ ਅਗੇਨ। I hope you've been learning about our ninth master, ninth Guruji, Guru Tegh Bahadur Ji. What have you heard or learned so far? Well, I think his message is so relevant to nowadays world. We see that there is so much conflict, like there was when he was alive on the earth. And what I love really very much about his message is that he brought such a message of love and peace, teaching how love actually unify people, love bring people together. He was willing to sacrifice himself to bring resolution, to bring a change, and I think that his message applies very much to nowadays world. The need not to come from that place of hatred, because he was teaching that hatred divides and love unify people. And I think that is so relevant to nowadays world, and how much it is important that even nowadays we learn from his great teachings, and we try to apply them in the way that we live our own life, and understand that it is so important when we come from that place of love. And another thing that I found out about the ninth Guru that I really, really like, and I felt really touched on a very deep level, on a very soul level, it's like how he was, through his beautiful teachings and his beautiful philosophy, he was trying to raise the consciousness of people, to try to bring them to a higher level of consciousness. Not just to accept the given state of consciousness, but trying to better yourself, to become a better person. And which is demonstrated by all the incredible work he did to help in so many different ways, even the society of those days. So I do find him incredibly inspiring, and like I was saying earlier on, I really feel very strongly that his teachings can bring so much even nowadays, because we got so much to learn from such an inspiring soul who was a great peacemaker, and he would use the principle of peace and the principle of love to bring those changes which were very much needed during those days when there was so much conflict. As we see a lot of suffering going on in the modern world. Absolutely. I'll come back to you again later on, how we can spread Guruji's messages or teachings to the other communities. That's a very important topic. Paramjit Singh ji, Vaheguru ji ka Khalsa, Vaheguru ji ki Fateh. Aap ji da ਧੰਨਵਾਦ ਸਿੱਖ ਚੈਨਲ ਤੇ ਆਉਣ ਦਾ। So we are talking about Guruji's life and sacrifice and teaching. Just tell us how you learn about, or what do you learn about, what was the situation in the Kashmir at that time, and how Guruji gave him like comfortable or gave him like a lot of confidence. How would you like to explain this in your own words? I think, going based on what Babaji was teaching us, and Andre touching on the topics, the situation in Kashmir at the time was really, really sensitive, and it was in dire straits. There was destruction happening all over India at the time. Aurangzeb gave an ultimatum to the Kashmiri Pandits to either convert to Islam or face death. They had no choice. They were going to face death. Sanatana Dharma at the time was on its final leg. It was on its way out and finally being vanished from India and from the face of this earth. Of course. There would have been no teachings left of Sanatana Dharma anywhere left in India or the whole planet. So there would be no access to Sanatana Dharma ever again. So all the research and all the saints and the messiahs that had come to propagate Sanatana Dharma, all those teachings would have been lost.
That was the level of what the Kashmiri Pandits were facing. Aurangzeb gave that ultimatum. At that point, Kashmiri Pandits were going to lose everything, their lives and all their teachings. So they did ardas and went to Amarnath, which is their place of pilgrimage, where they get their holy place. The holy place where they get all their prayers answered. Yeah. They went to Amarnath for their prayers, to do their ardas. For protection. It was there that they heard the voice from above to tell them to go to Guru Tegh Bahadur. There is a guru that they should go to. This guru is beyond all religions, and he will be their savior and protector. They didn't know who Guru Tegh Bahadur Ji was at the time. At that point, they went barefoot to Guru Tegh Bahadur Ji to do this ardas. And it was at that point Guru Tegh Bahadur Ji told them that whoever comes to the house of Guru Nanak will never leave empty-handed. Wow. They will always walk away with something. There will always be a blessing. No one will come here and leave empty-handed ever. And it was at that point Sanatan Dharma was saved by Guru Tegh Bahadur Ji. Hence, Hind Di Chadar was branded for Guru Tegh Bahadur Ji forever. Very nicely. And they gave their hand to save the Kashmiri Pandits and the Sanatan. ਤੁਹਾਡੇ ਨਾਲ ਬੈਠੇ ਨੇ ਸਤਵਿੰਦਰ ਸਿੰਘ ਜੀ ਟੋਨੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਟੋਨੀ ਸਾਹਿਬ, ਤੁਸੀਂ ਸਾਨੂੰ ਇਹ ਦੱਸਣਾ ਕਰੋ ਅੰਗਰੇਜ਼ੀ ਦੇ ਵਿੱਚ ਅਗਰ ਹੋ ਸਕੇ ਤਾਂ ਵਧੀਆ, ਜਿਹੜੇ ਸਾਡੇ ਨੌਜਵਾਨ ਹੈਗੇ ਉਹਨਾਂ ਨੂੰ ਹਨਾ they can learn about Guru Ji's life. And so when those people came to Anandpur Sahib, and when they came Guru Ji's Darbar, so what happened then? Once again, I'm overwhelmed with Babaji's history lecture today. You always learn something new and very comprehensive. But when we talk about history, our itihas, it's also very important because I think it makes it more potent to us listening today. When we apply its relevance that is universal and is relevant to all timelines. Even today, what the sacrifice and the lessons that Maharaj taught, they are relevant even today, even more so perhaps. When the Kashmiri Pandits came to Guru Tegh Bahadur Ji Maharaj, by that time, the state of the Sanatan Dharma and all its followers was in such a bad state. It was inhumane. This is often not referenced enough, although there is proof and evidence of this, but it's not often referred to. So we'll go into that another time. But at that time, I must sort of put this on record. One of the key tenets of their faith, of their practice at that particular time in history, was their wearing the janau, which was the sacred thread that they wear. And one of Aurangzeb's commands at that time was you must remove this janau. In Lavo, basically, and that was their surrender. It was very symbolic so that was what the relevance was. It wasn't just a threat to them. It was surrendering their faith and the faith of their ancestors, and also their soul and spirituality. And it's also been recorded that so many had already done this, that the janau itself, the thread, was very light, but they said so many people it was in the millions already had been collected. And the Kashmiri Pandits were considered the highest, sort of the custodians of the Sanatan Dharma at the time. And they were, obviously, hence why they were so pursued so strongly by Aurangzeb. And Maharaj, and they did Benti to Guru Tegh Bahadur Ji Maharaj, and Guru Maharaj said that, look, this is going to take a sacrifice of a spiritual being. And, are you ready to give somebody has to give their head, their sacrifice for this. And they pleaded with Maharaj, they said, Maharaj, we have families and children and responsibilities. And Maharaj knew, of course, they're all knowing. And at the time, Guru Gobind Singh Ji Maharaj, obviously at that time they were Guru Gobind Rai Maharaj, they were 8 or 9 years old, and they were in the vicinity.
And Guru Tegh Bahadur Ji Maharaj consulted them. They said that because they asked, Guru Maharaj asked, they said, why are these people here? And they said, this is the situation. And they said, look, we're going to have to, somebody has to give a sacrifice. And Guru Maharaj said, Father, who is more holier than you, who is more divine than you on this earth? This is an 80-year-old Maharaj. And Guru Tegh Bahadur Ji Maharaj said, but if I give my sacrifice today, you will be orphaned. And Guru Maharaj's reply, Guru Gobind Rai's reply was, my father, you are my Guru and my father, and you are the divine, a form of the divine. But if you don't give you the sacrifice today, millions of people will be orphaned, millions of children. Wow. In history, and I want to reiterate this and emphasize this, there is no example of this before or after, nowhere in history. And to everybody that's listening, that goes on to watch this particular recording, this particular program, it's look at the relevance of that and the relevance to your lives. How much was sacrificed, how much was given. And this is by our Guru Maharaj, who went on to sacrifice their whole family, their children, their mother, everything. So I am overwhelmed speaking about it. I sometimes get very emotional thinking about it. And ਮੇਰੀ ਹੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਆਪਣੇ ਇਤਿਹਾਸ ਨਾਲ, ਜਿਹੜਾ ਆਪਣਾ ਇਤਿਹਾਸ ਹੈ, ਆਪਣਾ ਜਿਹੜਾ ਸੱਭਿਆਚਾਰ ਵਿਰਸਾ ਸਾਡਾ ਧਰਮ ਆ, ਇਹ ਇਕੱਲਾ ਮਾਨਸਿਕ ਤੌਰ ਤੇ ਨਹੀਂ, ਆਪਣੇ ਜਜ਼ਬਾਤੀ ਤੌਰ ਤੇ ਵੀ ਆਪਣੇ ਨੂੰ ਇਹਨੂੰ ਸਮਝੋ ਔਰ ਗੁਰੂ ਮਹਾਰਾਜ ਨਾਲ ਜੋੜੋ. Because honestly, this is something that the whole world needs to know about, and the world will. I'm optimistic of that. ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ. ਪਿਆਰੇ ਦਰਸ਼ਕੋ, ਤੁਸੀਂ ਸੁਣਿਆ ਹੈ ਸਤਵਿੰਦਰ ਸਿੰਘ ਦੀ ਜ਼ੁਬਾਨੀ ਤੇ ਪਰਮਜੀਤ ਸਿੰਘ ਨੇ ਦੱਸਿਆ ਕਿ ਕਿਹੋ ਜਿਹੇ ਹਾਲਾਤ ਸਨ. ਸੋ this is what we trying to convey to other communities, and not other communities, our young generation. They should learn our history, what was the situation. And ਉਹਨਾਂ ਦਿਨਾਂ ਦੀ ਆਪਾਂ ਬਾਬਾ ਜੀ ਗੱਲ ਕਰਦੇ ਹਾਂ ਕਿ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਹਜੇ ਆਪਣੇ ਬੱਚੇ ਦੇ ਲਾਡ ਪਿਆਰ ਦੇ ਨਾਲ ਉਹਨਾਂ ਨੇ ਖੁਸ਼ੀਆਂ ਮੰਨਣੀਆਂ ਸਨ, ਤੇ ਉਹਨਾਂ ਨੂੰ ਇੱਕ ਚੈਲੰਜ, ਇੱਕ ਚੁਣੌਤੀ ਆ ਗਈ ਬਹੁਤ ਵੱਡੀ. ਤੇ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਜਦੋਂ ਗੁਰੂ ਸਾਹਿਬ ਜੀ ਦੇ ਲਾਡਲੇ ਹੁੰਦੇ ਆ, ਚਾਰੇ ਸਾਹਿਬਜ਼ਾਦੇ ਹੁੰਦੇ ਆ, ਉਹਨਾਂ ਨੂੰ ਕਿਹੋ ਜਿਹੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ. ਆਪਾਂ ਥੋੜ੍ਹਾ ਜਿਹਾ ਆਪਾਂ ਸੰਖੇਪ 'ਚ ਰੱਖਣਾ ਗੱਲ, ਕਿਉਂਕਿ ਸਾਡੇ ਕੋਲ ਸਮਾਂ ਕਾਫੀ ਤੇਜ਼ੀ ਨਾਲ ਜਾ ਰਿਹਾ ਹੈਗਾ, ਜਿਹੜਾ ਕਿ ਮੈਂ ਸੋਚਿਆ ਨਹੀਂ ਸੀਗਾ. ਤੇ ਦੂਜਾ ਨਾਲ ਦੀ ਨਾਲ ਆਪਾਂ ਇਹ ਵੀ ਦੇਖੀਏ ਕਿ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਜਦੋਂ 9ਵੇਂ ਪਾਤਸ਼ਾਹ ਉਹ ਬਣ ਗਿਆ, 9ਵੀਂ ਉਹ ਜੋਤ ਆ ਗਈ ਗੁਰੂ ਨਾਨਕ ਦੇਵ ਜੀ ਦੀ, ਉਹਨਾਂ ਦਿਨਾਂ ਦੇ ਵਿੱਚ ਪੰਜਾਬ ਦੀ ਜਿਹੜੀ ਸਥਿਤੀ ਸੀ, ਖਾਸ ਤੌਰ ਤੇ ਭਾਰਤ ਦੀ ਜਾਂ ਪੰਜਾਬ ਦੇ ਲੋਕਾਂ ਦੀ ਖਾਸ ਤੌਰ ਤੇ ਕੀ ਸਥਿਤੀ ਸੀ, ਤੇ ਉਹਨਾਂ ਨੇ ਕਿਹੋ ਜਿਹੇ ਪਰਉਪਕਾਰ ਕੀਤੇ ਲੋਕਾਈ ਦੇ ਉੱਤੇ? ਦੇਖੋ, ਜਿਹੜੀ ਸਥਿਤੀ ਦੀ ਗੱਲ ਹੈ ਭਾਈ ਸਿੰਦਰਪਾਲ ਸਿੰਘ ਜੀ, ਤਕਰੀਬਨ 1658 ਦੇ ਵਿੱਚ ਜੀ ਜਿੰਨੇ ਵਪਾਰੀ ਸੀ ਪੰਜਾਬ ਦੇ, ਇਹ ਸਾਰੇ ਡਰ ਜਾਂਦੇ ਆ. ਜਿਵੇਂ ਹੁਣ ਜਿੰਨੇ NRI ਆ, ਜਿੰਨੇ ਹੁਣ ਦੇਖੋ, ਭਾਵੇਂ ਭਾਰਤ ਵਿੱਚ ਕੋਈ ਗੱਲਬਾਤ ਹੁੰਦੀ ਹੈ, ਭਾਵੇਂ ਪੰਜਾਬ 'ਚ ਕੋਈ ਕਾਂਡ ਹੁੰਦਾ ਹੈ, ਉਹਦਾ ਜਿਹੜਾ ਡਰ ਹੈ, ਸਹਿਮ ਆ, ਪੂਰੇ ਸੰਸਾਰ 'ਚ ਹੁੰਦਾ ਹੈ. NRI ਜਿਹੜੇ ਉੱਥੇ ਜੁੜੇ ਹੋਏ ਨੇ, ਉਹ ਆਪਣਾ ਪੈਰ ਪਸਾਹ ਨੂੰ ਖਿੱਚ ਲੈਂਦੇ ਆ. ਔਰ ਇਸੇ ਜਦੋਂ ਹਿੰਦੁਸਤਾਨ ਦੇ ਵਿੱਚ ਇਹ ਇੱਕ ਤਰਫਾ ਬਾਦਸ਼ਾਹ ਹੋ ਗਿਆ, ਔਰ ਇੱਕੇ ਧਰਮ ਦੀ ਉਹਨੇ ਕਹਿਤਾ ਵੀ ਇੱਕੇ ਧਰਮ ਰਹੂਗਾ, ਉਹ ਧਰਮ ਉਹਨੇ ਬਹਾਨਾ ਇਹ ਲਿਆ ਜੀ ਇੱਕ ਧਰਮ ਹੈ, ਇੱਕ ਖਾਣ ਪੀਣ ਹੈ, ਇੱਕੋ ਜਿਹਾ ਧਰਮ ਹੈ, ਇੱਕੋ ਜਿਹੀ ਬੋਲੀ ਹੈ, ਤਾਂ ਦੁਨੀਆ ਦੇ ਝਗੜੇ ਖਤਮ ਹੋ ਜਾਣਗੇ. ਇਹ ਇੱਕ ਬਹਾਨਾ ਸੀ. ਦੂਸਰਾ ਉਹਦਾ ਬਹਾਨਾ ਇਹ ਸੀ, ਇਹ ਵੀ ਇੱਕ ਸਿਚੁਏਸ਼ਨ ਦੇ ਵਿੱਚ ਆਉਂਦਾ ਹੈ ਕਿ ਜਿਹੜੇ ਮੁਸਲਮਾਨ ਲੋਕ ਸੀ, ਜਦੋਂ ਇਹ ਤਾਕਤ ਤੇ ਬੈਠਿਆ, ਤਾਕਤ ਤੇ ਬੈਠਣ ਤੋਂ ਬਾਅਦ ਇਹਦੇ ਤੇ ਯਕੀਨ ਕਰਨਾ ਹਟ ਗਏ, ਕਿਉਂਕਿ ਇਸ ਨੇ ਕਤਲੇਆਮ ਬਹੁਤ ਕਰਕੇ ਫਿਰ ਇੱਥੇ ਆਇਆ ਸੀ. ਇਹਨੇ ਆਪਣਾ ਭਰਾ ਦਾਰਾ ਸਕੋ, ਆਪਣੀ ਭੈਣ, ਔਰ ਬੜੇ ਬੜੇ ਫਕੀਰ ਪੀਰ ਜੋ ਇਹਨੂੰ ਦੇਖਿਆ ਰਸਤੇ ਤੋਂ ਹਟਾ ਦਿੰਦਾ ਸੀ. ਔਰ ਸ਼ਾਹਜਹਾਨ ਨੂੰ ਵੀ ਇਹਨੇ ਆਪਣੇ ਬਾਪ ਨੂੰ ਕੈਦ ਵਿੱਚ ਰੱਖਿਆ ਤੇ ਮਾਰਿਆ, ਉਹਦੇ ਜਨਾਜ਼ੇ ਤੇ ਵੀ ਨਹੀਂ ਗਿਆ. ਔਰ ਇਹ ਕਿਤੇ ਨਾ ਕਿਤੇ ਆਪਣੇ ਧਰਮ ਦੇ ਜਿਹੜੇ ਆਮ ਲੋਕ ਹੁੰਦੇ ਆ, ਸਿੱਧੇ ਸਾਦੇ ਜਿਹੜੇ ਲੋਕ ਹੁੰਦੇ ਆ, ਔਰ ਜਿਹਨਾਂ ਦੇ ਅੰਦਰ ਇੱਕ ਸਵੈ ਮਾਨਤਾ ਤੇ ਅਣਖਾ ਹੁੰਦਾ, ਉਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ.
ਉਹ ਨਿੱਕੀਆਂ ਨਿੱਕੀਆਂ ਗੱਲਾਂ ਤੁਰਦੀਆਂ ਤੁਰਦੀਆਂ ਇੱਕ ਵੱਡਾ ਹਜੂਮ ਬਣਨ ਲੱਗ ਗਿਆ। ਇਹਨੇ ਸੋਚਿਆ ਇਹ ਹਜੂਮ ਨੂੰ ਰੋਕਣ ਵਾਸਤੇ ਕਾਜ਼ੀਆਂ ਮੁਲਾਨਿਆਂ ਦੀ ਜਿਹੜੀ ਮੇਰੇ ਤੇ ਬਣੀ ਹੋਈ ਹੈ, ਮੈਂ ਧਾਰਮਿਕ ਆ, ਉਹ ਸਭ ਨੂੰ ਕਾਇਮ ਰੱਖਣ ਵਾਸਤੇ ਔਰ ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਮੈਂ ਕਿਵੇਂ ਧਰਮੀ ਸੋਹ ਕਰਾਂ। ਫਿਰ ਇਹਨੇ ਹਿੰਦੂਆਂ ਦੇ ਉੱਤੇ ਘੱਟ ਗਿਣਤੀਆਂ ਦੇ ਉੱਤੇ ਅਤਿਆਚਾਰ ਸ਼ੁਰੂ ਕਰਤਾ। ਸਿਰਫ ਇਸਲਾਮ ਦੀ ਆਵਾਜ਼ ਮਾਰਤੀ। ਇਸਲਾਮ ਦੀ ਆਵਾਜ਼, ਕਿਸੇ ਧਰਮ ਦੀ ਆਵਾਜ਼ ਕਿਹੋ ਜਿਹੀ ਹੁੰਦੀ ਹੈ, ਸੋਚੇ ਸਮਝੇ ਬਿਨਾ ਦੁਨੀਆ ਉਸ ਦੀ ਚਾਲ ਨੂੰ, ਰਾਜਨੀਤੀ ਨੂੰ ਉਹਦੇ ਨਾਲ ਜੁੜ ਜਾਂਦੀ ਹੈ। ਭਾਵਨਾਵਾਂ ਧਰਮ ਦੀਆਂ ਅੰਦਰ ਜੁੜੀਆਂ ਹੁੰਦੀਆਂ ਨੇ ਨਾ, ਪਰ ਇਹ ਮਕਸਦ ਨਹੀਂ ਸੀ ਇਹਦਾ। ਇਸ ਕਰਕੇ ਜਿਹੜੇ ਆਮ ਵਪਾਰੀ ਸੀ, ਆਮ ਜਿਹੜੇ ਸਰਕਾਰਾਂ ਨਾਲ ਜੁੜੇ ਹੁੰਦੇ ਨੇ, ਉਹਨਾਂ ਨੇ ਪੈਰ ਪਸਾਹ ਨੂੰ ਖਿੱਚ ਲਏ। ਪੰਜਾਬ ਦੇ ਹਾਲਾਤ ਸੀ ਜਿਹੜੇ 1958 ਤੋਂ ਬਿਲਕੁਲ ਡਾਊਨ ਹੋ ਗਏ ਔਰ 1960 ਵਿੱਚ ਕੀ ਹੁੰਦਾ ਹੈ, ਔੜ ਪੈ ਜਾਂਦੀ ਹੈ, ਮੀਂਹ ਨਹੀਂ ਪੈਂਦੇ ਲੰਮੇ ਸਮੇਂ ਤੱਕ। 1660 ਵਿੱਚ 1660 ਚ ਹਾਂਜੀ ਹਾਂਜੀ 1660 ਵਿੱਚ ਜੀ ਔੜ ਪੈ ਗਈ। ਔੜ ਪੈਣ ਤੋਂ ਬਾਅਦ ਕਈ ਸਾਲ ਮੀਂਹ ਨਾ ਪਏ ਔਰ ਮੀਂਹ ਦੇ ਉੱਤੇ ਸਾਡੇ ਏਰੀਆ ਜਿੰਨਾ ਸੀ, ਆ ਮਾਰੂਥਲ ਸੀ, ਸਾਰਾ ਮਾਲਵਾ ਸਾਈਡ ਤੋਂ ਸਾਰਾ ਮਾਰੂਥਲ ਹੈ ਜੀ, ਔਰ ਇਧਰ ਟਿੱਬੇ ਟਿੱਬੇ ਹੁੰਦੇ ਸੀ ਔਰ ਮਾਝਾ ਵੀ, ਮਾਲਵਾ ਵੀ, ਦੁਆਬਾ ਵੀ, ਇਹ ਹੈਗਾ ਸੀ ਸਾਰਾ ਇਹਦੇ ਤੇ ਡਿਪੈਂਡ। ਜਿਹੜੀ ਆਰਥਿਕ ਅਵਸਥਾ ਸੀ ਉਹ ਵੀ ਡਾਊਨ ਹੋ ਗਈ। ਧਾਰਮਿਕ ਅਵਸਥਾ ਐਸੀ ਹੋਈ ਕਿ ਜਿਹੜੇ ਲੋਕ ਸਹਿਮੇ ਸੀ ਉਹ ਜੁੜ ਗਏ। ਕੁਛ ਤਾਂ ਜਿਹੜੇ ਇਹਨਾਂ ਦੇ ਮੁਸਲਮਾਨ ਪੀਰ ਸੀ ਉਹਨਾਂ ਨਾਲ ਜੁੜ ਗਏ, ਕੁਛ ਸਖੀ ਸਰਬਰੀਏ ਸੀ, ਭਰਾਈ ਜਾਤ ਦੇ ਲੋਕਾਂ ਨੇ, ਜਿਹੜੇ ਇੱਥੋਂ ਦੇ ਜਾਟ ਬ੍ਰਾਹਮਣ ਸੀ ਜਾਂ ਹੋਰ ਸੀ, ਇਹਨਾਂ ਨੂੰ ਸਿੱਧਾ ਸਖੀ ਸਰਬਰੀਆਂ ਨਾਲ ਜੋੜ ਦਿੱਤਾ। ਔਰ ਮਾਨਸਿਕ ਤੌਰ ਤੇ ਲੋਕ ਇੰਨੇ ਕਮਜ਼ੋਰ ਹੋ ਗਏ ਕਿ ਲੋਕ ਧੀਆਂ ਵੇਚਣ ਲੱਗ ਗਏ ਸੀ, ਕਿਉਂਕਿ ਵਪਾਰੀ ਪੱਧਰ ਵੀ ਡਿੱਗ ਪਿਆ ਔਰ ਜਿਹੜਾ ਜ਼ਮੀਨੀ ਪੱਧਰ ਸੀ ਫਸਲਾਂ ਦਾ ਉਹ ਵੀ ਔੜ ਕਰਕੇ, ਔੜ ਸੰਗਤ ਜੀ ਮੈਂ ਤੁਹਾਨੂੰ ਦੱਸਦਾ, ਔੜ ਸ਼ਬਦ ਆ ਜਿਹੜਾ ਮੀਂਹ ਪੈਣੋਂ ਜਦੋਂ ਹਟ ਜਾਂਦੀ ਸੀ, ਇਹ ਪੰਜਾਬ ਆਪਣਾ ਮੀਂਹਾਂ ਦੇ ਡਿਪੈਂਡ ਸੀ। ਆ ਜਿਹੜੀਆਂ ਨਹਿਰਾਂ ਵੀ ਕੱਢੀਆਂ ਨਾ, ਕੱਸੀਆਂ, ਨਾਲੇ, ਨਹਿਰਾਂ, ਇਹ ਸਾਡੇ ਗੋਰਿਆਂ ਦੀ ਦੇਣ ਸੀ। ਇਦੋਂ ਪਹਿਲਾਂ ਸਾਡਾ ਪਾਣੀ ਜਿੱਧਰ ਨੂੰ ਜਾਂਦਾ ਵੇਸਟੇਜ ਸੀ ਔਰ ਅਸੀਂ ਮੀਂਹ ਦੇ ਡਿਪੈਂਡ ਸੀ। ਉਹ ਔੜ ਪੈਣ ਕਰਕੇ ਧਾਰਮਿਕ ਤੌਰ ਤੇ ਵੀ ਡਾਊਨ, ਆਰਥਿਕ ਤੌਰ ਤੇ ਡਾਊਨ, ਮਾਨਸਿਕ ਤੌਰ ਦੇ ਉੱਤੇ ਜਦੋਂ ਗਰੀਬੀ ਆ ਗਈ, ਕਈ ਬੇਦਲ ਲੋਕ ਸੀ। ਆ ਮਾਲਵੇ ਦੇ ਵਿੱਚ ਤਾਂ ਪਾਣੀ ਖਾਰਾ ਸੀ ਔਰ ਡੂੰਘੇ ਖੂਹ ਨਾ ਹੋਣ ਕਰਕੇ ਖਾਰਾ ਪਾਣੀ ਵਰਤਦੇ ਸੀ, ਪੀਣਾ ਪੈਂਦਾ ਸੀ। ਮਾਨਸਿਕ ਤੌਰ ਤੇ ਇਹ ਹੋ ਗਿਆ, ਮਹਿੰਗਾ ਕੋਈ ਨਸ਼ਾ ਲੈ ਨਹੀਂ ਸੀ ਸਕਦੇ। ਉਹ ਟਾਈਮ ਦੇ ਵਿੱਚ ਇਹਨਾਂ ਨੇ ਇੱਕ ਨਵਾਂ ਨਸ਼ਾ ਆਇਆ ਸੀ, ਤਮਾਕੂ। ਘਰ ਘਰ ਹੁੱਕੇ ਚੱਲਣ ਲੱਗ ਗਏ। ਤਮਾਕੂ ਦਾ ਇੰਨਾ ਜ਼ੋਰ ਹੋ ਗਿਆ, ਜਿੰਨਾ ਤਮਾਕੂ ਦਾ ਜ਼ੋਰ ਉਨਾ ਹੀ ਸਖੀ ਸਰਬਰੀਆਂ ਦਾ ਜ਼ੋਰ ਹੋ ਗਿਆ, ਕਿਉਂਕਿ ਜਿਹੜੇ ਹਿੰਦੂ ਸੀ ਉਹ ਹਿੰਦੂ ਧਰਮ ਨੂੰ ਛੱਡ ਕੇ ਔਰ ਇੱਧਰ ਤਾਂ ਸਾਨੂੰ ਮਨਾ ਹੋ ਰਿਹਾ ਹੈ। ਆਮ ਜਿਹੜੇ ਮਾਨਸਿਕ ਤੌਰ ਤੇ ਇੰਨੇ ਕਮਜ਼ੋਰ ਹੋ ਗਏ, ਉਹ ਫਿਰ ਸਖੀ ਸਰਬਰੀਆਂ ਦਾ ਜ਼ੋਰ ਭਰ ਗਿਆ। ਸਖੀ ਸਰਬਰੀਏ ਔਰ ਤਮਾਕੂ, ਇਹ ਹੋ ਗਿਆ, ਗਰੀਬੀ ਛਾ ਗਈ ਪੂਰੀ, ਦੁਨੀਆ ਡਾਊਨ ਹੋ ਗਈ। ਹੁਣ ਇਸ ਟਾਈਮ ਕੋਈ ਚਾਹੀਦਾ ਸੀ ਬਾਂਹ ਫੜਨ ਵਾਲਾ, ਭਾਈ ਸਿੰਦਰ ਜੀ। ਬਾਬਾ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਪੰਜਵੇਂ ਪਾਤਸ਼ਾਹ ਦੀ ਜੀ ਦੇ ਵੇਲੇ ਵੀ ਜਦੋਂ ਮੀਆਂ ਮੀਰ ਸਾਹਿਬ ਦੀ ਗੱਲ ਕਰਦੇ ਹਾਂ ਜਾਂ ਅਸੀਂ ਪੀਰ ਬੁੱਧੂ ਸਾਹਿਬ ਦੀ ਗੱਲ ਕਰਦੇ ਹਾਂ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਸੂਫੀ ਸੰਤ ਇਹੋ ਜਿਹੇ ਸੀ ਜਿਨ੍ਹਾਂ ਦੇ ਵਿੱਚ ਲੁਕਾਈ ਪ੍ਰਤੀ ਰਹਿਮ ਸੀਗਾ, ਹਮਦਰਦੀ ਸੀਗੀ। ਉਹ ਵੀ ਗੁਰੂ ਜੀ ਦੇ ਨਾਲ ਆ ਕੇ ਜੁੜੇ, ਕੁਛ ਉਹਨਾਂ ਨੇ ਕੋਈ ਆਪਣਾ ਸਹਿਯੋਗ ਪਾਇਆ ਗੁਰੂ ਜੀ ਦੇ ਨਾਲ ਆ ਕੇ? ਬਿਲਕੁਲ ਬਿਲਕੁਲ ਜੀ। ਮੁਸਲਮਾਨ ਸਾਡੀ ਹਿਸਟਰੀ ਦੇ ਵਿੱਚ ਆਉਂਦਾ, ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪ੍ਰਚਾਰ ਫੇਰੀ ਪਹਿਲਾਂ ਪਾਈ ਹੈ, ਉਦੋਂ ਵੀ ਜਿਹੜੇ ਪੀਰ ਸੀ ਨਾ ਜ਼ਿਆਦੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪਾਤਸ਼ਾਹ ਜੀ ਦੇ ਚੇਲੇ ਬਣੇ ਹੋਏ ਸੀ ਜੀ। ਉਹ ਗੁਰੂ ਜੀ ਨੂੰ ਆਪਣਾ ਮਾਡਲ ਰੋਲ ਮੰਨਦੇ ਸੀ, ਗੁਰੂ ਮੰਨਦੇ, ਬੜਾ ਪੀਰਾਂ ਦਾ ਪੀਰ। ਇਸੇ ਕਰਕੇ ਭਾਈ ਗੁਰਦਾਸ ਜੀ ਨੇ ਕਿਹਾ ਸੀ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜੁਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਬਾਰੋ ਵਾਰੀ, ਦਾਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ, ਪੁੱਛਣ ਸਿੱਖ ਅਰਦਾਸ ਕਰ ਸਹਿ ਮਹਿਲਾ ਦਰਸ਼ਨ ਨਿਹਾਰੀ, ਆਗਮ ਅਗੋਚਰ ਸਤਿਗੁਰੂ, ਬੋਲੇ ਮੁਕਤੇ ਸੁਣੋ ਸੰਸਾਰੀ, ਕਲਯੁਗ ਪੀੜੀ ਸੋਢੀਆਂ, ਨਹਿਚਲ ਨੀਬ ਅਸਾਰ ਖਰਾਰੀ। ਉਹ ਮਹਾਰਾਜ ਦੇ ਨਾਲ ਜਿਹੜੇ ਸੂਫੀ ਫਕੀਰ ਸੀ, ਇੱਥੋਂ ਤੱਕ ਭਾਈ ਸਿੰਦਰਪਾਲ ਸਿੰਘ ਜੀ, ਜਿਹੜਾ ਅਹਿਮਦ ਸਰਹੰਦੀ ਦੀ ਰਿਪੋਰਟ ਜਾਂਦੀ ਆ ਔਰੰਗਜ਼ੇਬ ਨੂੰ, ਉਹ ਆਪਣੀ ਡਾਇਰੀ ਤੇ ਲਿਖ ਕੇ ਭੇਜਦਾ ਕਿ ਜਿਹੜਾ ਗੁਰੂ ਨਾਨਕ ਦਾ ਦਰ ਹੈ ਇਸਲਾਮ ਵਾਸਤੇ ਖਤਰਾ ਹੈ। ਦੜਾ ਦੜ ਸਾਡੇ ਸੂਫੀ ਫਕੀਰ, ਸਾਡੇ ਪੀਰ
ਬਹੁਤ ਵੱਡੇ ਵੱਡੇ ਸੰਸਥਾਵਾਂ ਵਾਲੇ ਸਿੱਖ ਧਰਮ ਨੂੰ ਆਪਣਾ ਧਰਮ ਛੱਡ ਕੇ ਸਿੱਖ ਧਰਮ ਨੂੰ ਗ੍ਰਹਿਣ ਕਰ ਰਹੇ ਨੇ। ਇਹ ਕਿਤੇ ਤਾਂ ਹੀ ਤਾਂ ਇਹ ਵੱਡੇ ਕਾਰਨ ਬਣੇ ਸ਼ਹੀਦੀਆਂ ਦੇ। ਜਦੋਂ ਮਹਾਰਾਜ ਤੇਗ ਬਹਾਦਰ ਜੀ ਪਾਤਸ਼ਾਹ ਜੀ ਇੱਕ ਵਾਰੀ ਉੱਥੋਂ ਹੰਗਾਰਾ ਦੇ ਕੇ ਬਾਹ ਫੜ ਕੇ ਜਦੋਂ ਅਨੰਦਪੁਰ ਸਾਹਿਬ ਤੋਂ ਚੱਲਦੇ ਨੇ, ਦਿੱਲੀ ਦਾ ਤੇ ਲਾਹੌਰ ਦਾ ਤਖਤ ਹਿੱਲ ਗਿਆ ਸੀ। ਇਸ ਕਰਕੇ ਆਰਥਿਕ ਧਾਰਮਿਕ ਮਾਨਸਿਕ ਅਵਸਥਾ ਇਸ ਢੰਗ ਦੀ ਸੀ ਭਾਈ ਸਿੰਦਰਪਾਲ ਸਿੰਘ ਉਸ ਸਮੇਂ। ਕਾਫੀ ਤਰਸਯੋਗ ਹਾਲਤ ਸੀ ਉਹਨਾਂ ਲੋਕਾਂ ਦੀ, ਮੇਰੇ ਖਿਆਲ ਉਹ ਲੋਕ ਡਰਦੇ ਪਏ, ਸਹਿਮ ਦੇ ਵਿੱਚ ਸੀਗੇ। ਤੇ ਦੂਜੀ ਗੱਲ ਆਪਾਂ ਜੇ ਬਾਬਾ ਜੀ ਦੇਖੀਏ ਵੀ ਗੁਰੂ ਸਾਹਿਬ ਜੀ ਨੇ ਜਿਵੇਂ ਕਿ ਉਹਨਾਂ ਨੇ ਬਹੁਤ ਪ੍ਰਚਾਰ ਵੀ ਕੀਤਾ, ਤੁਸੀਂ ਪ੍ਰਚਾਰ ਫੇਰੀ ਦੱਸੀ ਆ ਕਿ ਗੁਰੂ ਸਾਹਿਬ ਜੀ ਅਸਾਮ, ਗੁਹਾਟੀ ਅਤੇ ਢਾਕਾ ਤੱਕ ਗਏ, ਜਿੱਥੇ ਪਟਨਾ ਸਾਹਿਬ ਡੇਰੇ ਲਾਏ ਉਹਨਾਂ ਨੇ। ਤੇ ਉਸ ਤੋਂ ਬਾਅਦ ਦੇਖਦੇ ਆ ਕਿ ਪੰਜਾਬ ਦੇ ਵਿੱਚ ਜਾਂ ਉਹਨਾਂ ਨੇ ਬਾਹਰ ਪੰਜਾਬ ਤੋਂ ਕਿਹੋ ਜਿਹੇ ਪ੍ਰਚਾਰਕ ਥਾਪੇ, ਉਹਨਾਂ ਨੇ ਕਿਹੋ ਜਿਹਾ ਪ੍ਰਚਾਰ ਦਾ ਢੰਗ ਸੀ ਗੁਰੂ ਸਾਹਿਬ ਜੀ ਦਾ? ਦੇਖੋ ਭਾਈ ਸਿੰਦਰਪਾਲ ਸਿੰਘ ਜੀ ਬਹੁਤ ਅਪਾਇੰਟਡ ਇਹ ਸ਼ਬਦ ਹੈ। ਅੱਛਾ ਜੀ। ਸਾਡਾ ਜਿਹੜਾ ਹੈ ਕਿਉਂ ਸਾਡਾ ਦੇਖੋ ਪ੍ਰਚਾਰਕ, ਅਸੀਂ ਵੀ ਪ੍ਰਚਾਰ ਕਰਦੇ ਹਾਂ। ਸਾਡੇ ਕੋਲ ਹੁਣ ਸਿੱਖ ਚੈਨਲ ਹੈ, ਇਹ ਵੀ ਇੱਕ ਪ੍ਰਚਾਰ ਦਾ ਜਰੀਆ। ਮੈਂ ਥੋੜਾ ਜਿਹਾ ਉਹ ਮਹਾਰਾਜ ਜੀ ਜਦੋਂ ਅਨੰਦਪੁਰ ਸਾਹਿਬ ਤੋਂ ਚੱਲੇ ਆ ਨਾ ਜੀ, ਗੁਰੂ ਗਰੀਬ ਨਿਵਾਸ ਚ ਪਾਤਸ਼ਾਹ ਜੀ, ਅਨੰਦਪੁਰ ਸਾਹਿਬ ਤੋਂ ਚੱਲ ਕੇ ਮਹਾਰਾਜ ਜੀ ਘਨੌਲੀ ਪਿੰਡ ਆਉਂਦਾ। ਅੱਛਾ ਜੀ। ਫਿਰ ਰੋਪੜ, ਫਿਰ ਦਾਦੂ ਮਾਜਰਾ, 9 ਲੱਖਾ ਲੰਘ ਹੁੰਦੇ ਹੋਏ ਇਹ ਪਹੁੰਚਦੇ ਆ ਮੂਲੋਵਾਲ। ਮੂਲੋਵਾਲ ਮਹਾਰਾਜ ਜੀ ਇੱਕ ਕੰਮ ਸ਼ੁਰੂ ਕਰਦੇ ਆ। ਦੇਖੋ ਪਹਿਲਾਂ ਤਾਂ ਮਹਾਰਾਜ ਨੇ 75,000 ਚ ਮੱਖਵਾਲ ਦਾ ਆਪਾਂ ਵਿਚਾਰੇ ਸੀ ਜੰਗਲ ਲਿਆ, ਇੰਨੇ ਪੈਸੇ ਆਪਾਂ ਕਹਾਂਗੇ ਇੱਕਦਮ ਕਿੱਥੋਂ ਆਏ? 30 ਸਾਲ ਜਿਹੜਾ ਕੀਰਤਪੁਰ ਸਾਹਿਬ ਦਸਵੰਧ ਸੀ, ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਂਭ ਰੱਖਿਆ ਖਜ਼ਾਨਾ ਗੁਰੂ ਕਾ, ਉਹ ਪਤਾ ਸੀ ਵੀ ਲੱਗਣਾ ਕਿੱਥੇ ਹੈ। ਇਸ ਟਾਈਮ ਮਹਾਰਾਜ ਜੀ ਨੇ ਖਜ਼ਾਨੇ ਖੋਲਤੇ। ਕਾਦੇ ਵਾਸਤੇ? ਦਸਵੰਧ ਦੇ ਖਜ਼ਾਨੇ ਖੋਲੇ ਦਬੇ ਤੇ ਕੁਚਲੇ ਲੋਕਾਂ ਵਾਸਤੇ। ਪਹਿਲਾ ਖੂਹ ਲੱਗਦਾ ਜਾ ਕੇ ਮੂਲੋਵਾਲ ਪਿੰਡ ਅੱਜ ਵੀ ਬਰਨਾਲੇ ਦੇ ਕੋਲ ਹੈ ਜੀ। ਅੱਛਾ ਜੀ। ਉੱਥੇ ਮਹਾਰਾਜ ਮਿੱਠਾ ਪਾਣੀ ਨਿਕਲਦਾ। ਫਿਰ ਵਾਹ ਮਹਾਰਾਜ, ਕਿਉਂਕਿ ਉੱਪਰਲੀ ਤਹਿ ਸੀ ਨੂਣ ਵਾਲੇ ਪਾਣੀ ਦੀ, ਨਮਕ ਵਾਲਾ ਖਾਰਾ, ਉਹ ਡੂੰਘਾ ਖੂਹ ਲਵਾਇਆ, ਮਿੱਠਾ ਪਾਣੀ। ਫਿਰ ਆਲੇ ਦੁਆਲੇ ਪਿੰਡਾਂ ਨੇ ਕਿਤੇ ਜਸ਼ਨ ਮਨਾਏ ਤੇ ਗੁਰੂ ਦੇ ਗੁਣ ਗਾਏ ਜੀ। ਮਹਾਰਾਜ ਕਹਿੰਦੇ ਵੀ ਐਂ ਕਰੋ, ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਪਿੰਡਾਂ ਦੇ ਲੋਕ ਜ਼ਿੰਮੇਵਾਰੀ ਲਓ, ਮਾਇਆ ਗੁਰੂ ਨਾਨਕ ਦੀ, ਔਰ ਕੰਮ ਤੁਹਾਡੇ ਪਿੰਡਾਂ 'ਚ ਫਿਰ ਖੂਹ ਲੱਗੇ। ਆ ਜਿਹੜੇ ਖੂਹ ਨਾ, ਇਹਨਾਂ ਤੇ ਬਹੁਤ ਮਾਲਵੇ ਦੇ ਮਾਝੇ ਚਲਵਾਏ ਸੀ ਪੰਜਵੇਂ ਪਾਤਸ਼ਾਹ ਨੇ, ਜਦੋਂ ਔੜ ਪਈ ਹੈ। ਛੇਹਰਟਾ ਸਾਹਿਬ ਵੀ, ਛੇਹਰਟਾ ਸਾਹਿਬ 6ਵੇਂ ਪਾਤਸ਼ਾਹ ਜੀ ਨੇ। ਔਰ ਖੰਡੂਰ ਸਾਹਿਬ ਦੇ ਆਲ-ਦੁਆਲੇ ਜਦੋਂ ਪਈ ਹੈ, ਫਿਰ ਉਦੋਂ ਗੁਰੂ ਅੰਗਦ ਦੇ ਮਹਾਰਾਜ ਪਾਤਸ਼ਾਹ ਜੀ ਨੇ, ਹਨਾ। ਇੱਥੋਂ ਮੂਲੋਵਾਲ ਮਹਾਰਾਜ ਪਹੁੰਚਦੇ ਨੇ। ਮੂਲੋਵਾਲ ਤੋਂ ਪਿੰਡ ਫਰਵਾਈ ਹੈ, ਇੱਥੇ ਹੰਡਾਇਆ ਤੋਂ ਕਈ ਚੀਜ਼ਾਂ ਭਾਈ ਸਿੰਦਰਪਾਲ ਸਿੰਘ ਜੀ ਇਤਿਹਾਸ 'ਚ ਨਹੀਂ ਆਉਂਦੀਆਂ। ਜਦੋਂ ਅਸੀਂ ਤੁਰਦੇ ਆ ਨਾ, ਕੋਟ ਦੁੰਨਾ ਜਿਹੜਾ ਆਪਣਾ ਅਕਾਲ ਬੁੰਗਾ ਸਾਹਿਬ ਹੈ, ਗੁਰਦੁਆਰਾ ਕੋਟ ਦੁੰਨਾ, ਉੱਥੇ ਮਹਾਰਾਜ ਜੀ ਚਰਨ ਪਾਉਂਦੇ ਨੇ। ਇਹ ਕਦੇ ਵਿਸ਼ੇਸ਼ ਵਿਚਾਰਾਂਗੇ, ਉਸ ਇਲਾਕੇ ਦੇ ਲੋਕ ਦੱਸਦੇ ਨੇ ਕਿਵੇਂ ਮਹਾਰਾਜ ਜੀ ਉੱਥੇ ਆਏ ਸੀ। ਅੱਛਾ ਜੀ। ਉਹ ਕੀ ਫਿਰ ਪਰਦੇਰ ਪਿੰਡ ਹੈ, ਇੱਥੇ ਮੈਂ ਸਾਰੇ ਗਿਆ, ਭੀਖੀ, ਖੀਵਾ, ਭੀਖੀ। ਇੱਥੇ ਮੈਂ ਤੁਹਾਨੂੰ ਦੱਸਾਂ ਵੀ ਆਹ ਜਿਹੜਾ ਏਰੀਆ ਸੀ, ਇਹ ਸਾਰਾ ਰਾਜਸਥਾਨ ਦੇ ਵਿੱਚ ਜਿਹੜਾ ਸਖੀ ਸਰਬਰ ਸੀ ਨਾ, ਹਾਂਜੀ ਹਾਂਜੀ, ਉਧਰ ਸੀ ਇਹ ਪੂਰਾ ਏਰੀਆ ਉਹਨਾਂ ਨਾਲ ਭਰਿਆ ਹੋਇਆ ਸੀ। ਜਿਉਂ ਦੁਨੀਆ ਉਧਰੋਂ ਸੰਗਤ ਜੁੜੀ ਹੋਈ ਸੀ ਬਹੁਤ ਪਹਿਲਾਂ। ਜੀ ਹਾਂ, ਇਹ ਮਹਾਰਾਜ ਬਹੁਤ ਇਸ ਏਰੀਏ ਨੂੰ ਸਮਝੇ ਵੀ ਜ਼ਰੂਰੀ ਜਾਣਾ। ਇੱਥੋਂ ਮਹਾਰਾਜ ਭੀਖੀ ਤੋਂ ਗਾਹ ਪਿੰਡ ਹੈ ਇੱਕ ਦਲੇਊ, ਅਲੀ ਸ਼ੇਰ, ਖਿਆਲਾ, ਮੌੜ, ਮੈਸਰ ਖਾਨਾ, ਸਾਬੋ ਕੀ ਤਲਵੰਡੀ। ਮਹਾਰਾਜ ਜਾ ਕੇ ਉੱਥੇ ਜਿੱਥੇ ਅੱਜ ਗੁਰਦੁਆਰਾ ਦਾਮਸਾ, ਇੱਥੇ ਮਹਾਰਾਜ ਜੀ ਪਹਿਲਾਂ ਗਏ ਨੇ। ਅੱਛਾ ਜੀ। ਇੱਥੇ ਮਹਾਰਾਜ ਗਏ ਨੇ। ਇਸ ਏਰੀਏ 'ਚ ਫਿਰ ਮਹਾਰਾਜ ਜੀ ਨੇ ਪ੍ਰਚਾਰ ਵੀ ਕੀਤਾ। ਉੱਥੋਂ ਫਿਰ ਧਰਮੂ ਦਾ ਕੋਟ, ਬਛੋਆਣਾ, ਔਰ ਇਹ ਕਈ ਪਿੰਡ ਇਹੋ ਜਿਹੇ ਨੇ ਜਿਹੜੇ ਭਾਈ ਸਿੰਦਰਪਾਲ ਸਿੰਘ ਜੀ ਜਦੋਂ ਅਸੀਂ ਜਾਣਦੇ ਆ ਨਾ, ਇਤਿਹਾਸ ਵਿੱਚ ਰਹਿ ਗਏ ਔਰ ਉੱਥੇ ਮਹਾਰਾਜ ਗਏ ਹੋਏ ਨੇ। ਇਹ ਹਜੇ ਬਹੁਤ ਵਿਚਾਰਨ ਜੋ ਗੱਲਾਂ ਨੇ, ਉਹ ਜਦੋਂ ਪਿੰਡਾਂ 'ਚ ਗੱਲਾਂ ਕਰਦੇ ਆ ਨਾ ਜਾ ਕੇ, ਫਿਰ ਉਹ ਦੱਸਦੇ ਆ ਮਹਾਰਾਜ ਦੇ ਵਿਚਾਰ। ਇੱਥੋਂ ਮਹਾਰਾਜ ਜੀ ਆਪਾਂ ਛੇਤੀ ਨਿਬੇੜਦੇ ਆ। ਗੋਬਿੰਦਪੁਰਾ, ਸੰਘੇੜੀ, ਗੁਰਨਾ ਆਦਿਕ ਪਿੰਡਾਂ ਵਿੱਚ ਹੋ ਕੇ ਨਾ, ਫਿਰ ਮਹਾਰਾਸ਼ਟਰ 'ਚ ਪਾਤਸ਼ਾਹ ਜੀ ਜਿਹੜੇ ਬਾਂਗਰ ਦੇਸ਼ ਕਹਿੰਦੇ ਨਾ, ਆ ਸਾਡੇ ਹੁੰਦੇ ਸੀ ਨਿੱਕੇ ਨਿੱਕੇ ਸੀ। ਜੇ ਇਸ ਏਰੀਏ ਚੋਂ ਨਾ ਜੇ ਕੋਈ ਕੁੜੀ ਕਿਤੇ ਵਿਆਹੀ ਹੋਈ ਹੈ, ਕਿਸੇ ਦੇ ਘਰ ਬਹੂ ਆਈ ਹੋਈ ਆ, ਜਿਹੜਾ ਸੀਗਾ ਬਾਂਗਰ ਦੇਸ਼, ਜਿਹਨੂੰ ਕਹਿੰਦੇ ਸੀ ਆਪਣੇ ਹਰਿਆਣਾ ਦਾ ਕਰਨਾਲ, ਜੀ ਜੀ, ਕਰਨਾਲ ਏਰੀਆ, ਹਸਾਰ ਏਰੀਆ, ਜੀਂਦ ਏਰੀਆ,
ਔਰ ਇੱਥੋਂ ਇਹਨੂੰ ਕਹਿੰਦੇ ਸੀ ਰਾਜਸਥਾਨ ਤੱਕ, ਉਹ ਉੱਪਰਲੇ ਪਾਸੇ ਨੂੰ ਇਹਨੂੰ ਕਹਿੰਦੇ ਸੀ ਬਾਂਗਰ। ਬਾਂਗਰ, ਉਹ ਜੇ ਕੋਈ ਵਿਆਹੀ ਹੁੰਦੀ ਉਹਨੂੰ ਬਾਂਗਰੋ ਕਹਿੰਦੇ, ਤੁਸੀਂ ਫਲਾਣ ਦੇ ਬਾਂਗਰੋ ਆ, ਹਨਾ। ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਇਥੋਂ ਧਰਮੂ ਗੋਬਿੰਦਪੁਰਾ ਸੰਗੇੜੀ ਗੁਰਨਾ ਆਦਿਕ ਹੁੰਦੇ ਹੋਏ ਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਧਮਧਾਨ ਪਟਿਆਲੇ ਦੇ ਕੋਲ ਹੈ ਜੀ, ਜਿਹੜਾ ਧਮਧਾਨ ਪਿੰਡ ਹੈ, ਉੱਥੇ ਖਰੜ ਖਟਕਰ ਕੈਂਟ ਕੈਂਥਲ ਬਾਰਨੇ ਥਨੇਸਰ ਬਣੀ ਬਦਰ ਕੜਾ ਮਾਨਕਪੁਰ, ਇੱਥੇ ਇੱਕ ਕੌਤਕ ਹੋਇਆ ਜਿਹੜਾ ਤੁਸੀਂ ਕਹਿੰਦੇ ਮਹਾਰਾਜ ਜੀ ਕਿਵੇਂ ਕਰਦੇ ਸੀ ਪ੍ਰਚਾਰ। ਇੱਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨਾ ਸੰਗਤ ਦੇ ਵਿੱਚ ਸਿੱਖਾਂ ਵਿੱਚ ਉਹਦਾ ਨਾਮ ਸੀ ਭਾਈ ਰਾਮਦੇਵ। ਭਾਈ ਰਾਮਦੇਵ ਦੀ ਸੇਵਾ ਕੀ ਸੀ ਸੰਗਤ, ਅਸੀਂ ਤਾਂ ਛੱਡ ਕੇ ਅੱਜ ਕੱਲ ਟੂਟੀਆਂ ਹੋ ਗਈਆਂ, ਗਾਗਰਾਂ ਦੀ ਸੇਵਾ ਛੱਡ ਕੇ ਆ ਮਾਸਕ ਜਿਹੜੀ ਇੱਥੇ ਪਾਉਂਦੇ ਪਾਣੀ ਪਿਆਉਂਦੇ ਸੀ, ਹੁਣ ਸਾਨੂੰ ਪਤਾ ਹੀ ਨਹੀਂ ਮਾਸਕ ਕੀ ਹੁੰਦੀ ਹੈ, ਬਿਲਕੁਲ ਹੈ ਨਾ। ਉਹ ਸਿੱਖ ਦੀ ਸੇਵਾ ਭਾਈ ਸਿੰਦਰਪਾਲ ਸਿੰਘ ਜੀ, ਉਹਨੇ ਗਾਗਰ 'ਚ ਪਾਣੀ ਲਿਆ ਕੇ ਲੰਗਰ ਦੇ ਪਾਣੀ ਢੋਣਾ, ਫੇਰ ਗਾਗਰ 'ਚ ਪਾਣੀ ਲਿਆ ਕੇ ਝਾੜੂ ਫੇਰ ਕੇ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਹੁੰਦੇ ਸੀ, ਪਾਣੀ ਐਵੇਂ ਨਹੀਂ ਸੀ ਆ ਜਾਂਦਾ, ਉਹਦਾ ਖੂਹਾਂ 'ਚੋਂ ਭਰਨੇ ਪੈਂਦੇ ਸੀ, ਖੂਹ ਕਿੰਨੀ ਕੁ ਦੂਰ ਹੈ। ਫੇਰ ਸਾਰੀ ਰਾਤ ਉਹਨੇ ਲੰਗਰਾਂ 'ਚ ਪਾਣੀ ਢੋ ਕੇ ਝਾੜੂ ਫੇਰ ਕੇ ਪਾਣੀ ਸੜਕ ਗਏ ਸਵੇਰੇ ਨਿਤਨੇਮ ਤੋਂ ਪਹਿਲਾਂ, ਕਿਉਂ ਮਹਾਰਾਜ ਜੀ ਨੇ ਸਵਾ ਰਾਤ ਨੂੰ ਇਸ਼ਨਾਨ ਤਾਂ ਬਹੁਤ ਸਾਜਰੇ ਗੁੱਸੇ ਕਰਦੇ ਸੀ, ਅੱਜ ਕੱਲ ਇਹ ਵੀ ਅਸੀਂ ਕੰਮ ਛੱਡਣ ਲੱਗ ਗਏ। ਔਰ ਤੁਸੀਂ ਦੇਖ ਲਓ ਫਿਰ ਉਹਨੇ ਮਾਸਕ ਲੈ ਕੇ ਨਾ ਸਿੰਘਾਂ ਦੇ ਇਸ਼ਨਾਨ ਕਰਾਉਣੇ। ਵਾਹ। ਔਰ ਉਹਦਾ ਗਰੁੱਪ ਸੀ ਇੱਕ ਪੂਰਾ ਬਣਿਆ ਹੋਇਆ, ਉਹਦਾ ਜਥੇਦਾਰ ਸੀ, ਉਹ ਪਾਣੀ ਦੀ ਸੇਵਾ ਉਹੀ ਕਰਦੇ ਸੀ। ਔਰ ਜਦੋਂ ਧਮਧਾਨ ਸਾਹਿਬ ਅੱਜ ਗੁਰਦੁਆਰਾ ਸਾਹਿਬ ਹੈ ਪਟਿਆਲਾ ਰਿਆਸਤ ਦੇ ਵਿੱਚ ਹੁੰਦਾ ਸੀ, ਹੁਣ ਤਾਂ ਇਹ ਦੇਖ ਲਓ ਜ਼ਿਲ੍ਹੇ ਬਣ ਗਏ ਜੀ। ਇਹ ਪਟਿਆਲਾ ਇੱਕ ਟਾਈਮ ਰਿਆਸਤ ਵੀ ਰਿਹਾ, ਪਟਿਆਲਾ ਪੈਪਸੂ ਦੇ ਤੌਰ ਤੇ ਬਣ ਗਿਆ ਸੀ, ਇਹਦਾ ਗਵਰਨਰ ਰਹੇ ਨੇ। ਕਦੇ ਫਿਰ ਦੇਖਾਂਗੇ, ਲੰਮਾ ਇਤਿਹਾਸ ਹੈ। ਤੁਸੀਂ ਇਹ ਦੇਖ ਲਓ ਵੀ ਇੱਥੇ ਨਾ ਖੁਸ਼ ਹੋ ਗਏ ਮਹਾਰਾਜ ਜੀ, ਮਹਾਰਾਜ ਤਾਂ ਸਹੀ ਖੁਸ਼ ਰਹਿੰਦੇ ਆ, ਪਰ ਸੇਵਾ ਤੇ ਕਿਤੇ ਪਰੇਸ਼ਾਨ ਹੋ ਜਾਣਾ ਨਾ ਬਹੁਤ ਜ਼ਿਆਦਾ, ਹੈ ਨਾ। ਉਹ ਸੇਵ ਮਸਕ ਨਾਲ ਨਾ ਜਦੋਂ ਠੰਡਾ ਠੰਡਾ ਪਾਣੀ ਪਾਉਣਾ ਸਿੰਘਾਂ ਦੇ ਪਿੰਡਿਆਂ ਦੇ ਉੱਤੇ, ਸੇਵਾ ਕਰਨੀ ਗੁਰੂ ਦੇ ਇਸ਼ਨਾਨ, ਉਹ ਤਾਂ ਅਸੀਂ ਹੁਣ ਛੱਡ ਕੇ, ਹੁਣ ਤਾਂ ਅਸੀਂ ਫਤਿਹ ਨਹੀਂ ਬੁਲਾਉਂਦੇ। ਤੁਸੀਂ ਬਹੁਤ ਵਧੀਆ ਗੱਲ ਕਹੀ ਆ ਕਿ ਜਿਹੜੇ ਪਿੰਡ ਜਿਹੜੇ ਸਾਡੇ ਇਤਿਹਾਸ ਵਿੱਚ ਨਹੀਂ ਆ ਸਕੇ ਜਾਂ ਸਾਡੇ ਇਤਿਹਾਸਕਾਰ ਉਹਨਾਂ ਨੂੰ ਨਹੀਂ ਦਰਜ ਕਰ ਸਕੇ, ਉੱਥੇ ਵੀ ਗੁਰੂ ਸਾਹਿਬ ਜਾ ਕੇ ਆਏ ਆ। ਆਪਾਂ ਬਾਬਾ ਜੀ ਹੁਣ ਥੋੜਾ ਜਿਹਾ ਤੁਹਾਤੋਂ ਅਸੀਂ ਫਿਰ ਜਿਹੜਾ ਉਹਨਾਂ ਦਾ ਸ਼ਹੀਦੀ ਯਾਤਰਾ ਉਹਦੇ ਬਾਰੇ ਵੀ ਗੱਲ ਕਰਨੀ ਆ, ਸਮਾਂ ਸਾਡੇ ਕੋਲ ਬੜਾ ਸੀਮਤ ਹੋ ਜਾਣਾ ਆ। ਥੋੜਾ ਜਿਹਾ ਇੱਕ ਵਿਚਾਰ ਕਰੀਏ ਕਿ 10ਵੇਂ ਪਾਤਸ਼ਾਹ ਜੀ ਨੂੰ ਵੀ ਦਰਬਾਰ ਸਾਹਿਬ ਜਾਣ ਦਾ ਮੌਕਾ ਮਿਲਿਆ, ਜਾਂ ਉਹ ਜਾ ਸਕੇ ਦਰਬਾਰ ਸਾਹਿਬ 10ਵੇਂ ਪਾਤਸ਼ਾਹ ਜੀ ਆਪਣੇ ਜੀਵਨ ਕਾਲ ਦੇ ਵਿੱਚ? ਬਿਲਕੁਲ, ਮੈਂ ਇੱਥੇ ਇੱਕ ਨਾ ਤੁਹਾਨੂੰ ਉਹਦੀ ਗੱਲ ਦੱਸ ਜਾ, ਰਾਮਦੇਵ ਜੀ ਦੀ। ਭਾਈ ਰਾਮਦੇਵ ਜੀ ਦਾ ਨਾਂ ਰੱਖਿਆ ਮਹਾਰਾਜ ਜੀ ਨੇ ਭਾਈ ਮੀਹਾ। ਅੱਛਾ ਜੀ। ਇਹ ਤਾਂ ਸਤਿਗੁਰੇ ਜਾਣਦੇ ਨੇ ਭਾਈ ਮੀਹਾ ਕਿਉਂ ਰੱਖਿਆ। ਉੱਥੇ ਫੇਰ ਨਾ ਜਿਹੜਾ ਧਮਧਾਨ ਸਾਹਿਬ ਥਾਪੜਾ ਦੇ ਕੇ ਮਹਾਰਾਜ, ਤੁਸੀਂ ਪ੍ਰਚਾਰ ਦਾ ਕਿਹਾ ਸੀ ਨਾ, ਮਹਾਰਾਜ ਦਾ ਪ੍ਰਚਾਰ ਕਿਹੜੇ ਢੰਗ ਦਾ ਸੀ, ਸਾਨੂੰ ਤਾਂ ਇਹ ਵੀ ਨਹੀਂ ਪਤਾ ਸਾਡੀਆਂ ਸੰਪਰਦਾਵਾਂ ਕਿੰਨੀਆਂ ਕਿਹੜੀਆਂ ਨੇ। ਇੱਥੋਂ ਫਿਰ ਮੀਹਾ ਜੀ ਜਾਂਦੇ ਨੇ, ਕਿੱਥੇ ਭੇਜਦੇ ਨੇ ਮਹਾਰਾਜ ਜੀ? ਮੁਰਾਦਾਬਾਦ। ਕਿੱਥੇ ਪਿਆ? ਬੁੱਲਾ ਐਡੀ ਦੂਰ, ਉੱਤਰ ਪ੍ਰਦੇਸ਼ ਯੂਪੀ ਚ। ਮਹਾਰਾਜ ਕਹਿੰਦੇ ਮੁਰਾਦਾਬਾਦ, ਲਖਨਊ, ਬਾਰਾਬੰਕੀ, ਨਵਾਂਗੰਜ, ਉੱਥੇ ਜਾ ਕੇ ਤੁਸੀਂ ਪ੍ਰਚਾਰ ਕਰਨਾ। ਫਿਰ ਉਹਦੀਆਂ ਦੇਖੋ ਮੀਹਾਂ ਜੀ ਦੀਆਂ ਅੱਗੇ ਸੰਪਰਦਾਵਾਂ, ਇੱਕ ਲਖਨਊ ਵਿੱਚ ਬਾਬਾ ਗੁਰਨਾਰਾਇਣ ਜੀ, ਅੱਛਾ ਜੀ, ਇਹ ਉਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖ ਦੀ ਆ। ਇੱਕ ਸਿੰਧ ਕਿੱਥੇ ਪਿਆ? ਪਾਕਿਸਤਾਨ ਦੇ ਵਿੱਚ ਜੀ। ਸਿੰਧ ਦੇ ਵਿੱਚ ਉਹਦਾ ਜਿਹੜਾ ਹੈਗਾ ਸੀਗਾ, ਅਤੇ ਸਿੰਧ ਦਾ ਮੇਲਾ ਮੀਹਾਂ ਸਾਈਆਂ, ਮੀਆਂ ਸਾਹਿਬ ਦੇ ਨਾਮ ਤੇ ਉਹ ਜਾਣਦੇ ਆ। ਔਰ ਇੱਥੇ ਪਟਿਆਲੇ ਦੇ ਵਿੱਚ ਵੀ ਇੱਕ ਉਹਨਾਂ ਦਾ ਸਥਾਨ ਹੈਗਾ ਪਟਿਆਲੇ ਵਿੱਚ, ਬਾਬਾ ਮਗਨੀ ਰਾਮ ਜੀ, ਮਗਨੀ ਰਾਮ ਜੀ ਦੇ ਨਾਂ ਦੇ ਉੱਤੇ, ਕਿਉਂਕਿ ਉਹਨਾਂ ਨੇ ਉੱਥੋਂ ਸਿੱਖ ਥਾਪ ਕੇ ਭੇਜਿਆ ਹੋਣਾ। ਦੇਖੋ ਮਹਾਰਾਜ ਜੀ ਜਿੱਥੇ ਜਿੱਥੇ ਸਾਨੂੰ ਹੀ ਨਹੀਂ ਪਤਾ ਜੀ ਵੀ ਗੁਰੂ ਜੀ ਦੇ ਥਾਪੇ ਹੋਏ ਸਿੱਖ ਕਿੱਥੇ ਕਿੱਥੇ ਚਲੇ ਗਏ, ਕਿੱਥੇ ਕਿੱਥੇ ਉਹ ਸੰਪਰਦਾਵਾਂ ਨੇ। ਉਹ ਗੁਰੂ ਦਾ ਪ੍ਰਚਾਰ ਦਾ ਢੰਗ ਆਪਣਾ ਵਿਲੱਖਣ ਸੀ, ਪਿਆਰ ਨਾਲ ਵੰਡਣਾ, ਸਿਮਰਨ ਕਰਾਉਣਾ, ਨਾਲ ਦੁਨੀਆ ਸੇਵਾ ਕਰਦੀ ਹੈ ਨਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਨਤਾ ਦੀ ਸੇਵਾ ਕੀਤੀ। ਬਾਬਾ ਜੀ ਸਮਾਂ ਤੁਸੀਂ 10ਵੇਂ ਪਾਤਸ਼ਾਹ ਦੀ ਗੱਲ ਕਹੀ ਸੀ, ਹਾਂਜੀ, ਉਹ ਆਪਾਂ ਵਿਚਾਰ ਕੇ 10ਵੇਂ ਪਾਤਸ਼ਾਹ ਤੁਸੀਂ ਕਿਹਾ ਵੀ ਉਹ ਵੀ ਹਰਿਮੰਦਰ ਸਾਹਿਬ ਗਏ, ਪਰ ਮੈਂ ਤੁਹਾਨੂੰ ਦੱਸਦਾ 10ਵੇਂ ਪਾਤਸ਼ਾਹ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਨਹੀਂ ਗਏ। ਉਹਦਾ ਕਾਰਨ ਸੀ
ਕਿ ਜੰਗਾਂ ਯੁੱਧਾਂ ਦਾ ਜਵਾਨਾ ਸੀ ਜੀ। ਮਹਾਰਾਜ ਨੇ ਫੌਜਾਂ ਖੜੀਆਂ ਕੀਤੀਆਂ ਸੀ, ਸਿਕਿਉਰਿਟੀ ਦਾ ਕੰਮ ਬਹੁਤ ਜ਼ਿਆਦਾ ਸੀ। ਇਹ ਜਿਹੜੇ ਹੈਗੇ ਸੀ ਤਿੰਨ ਮਿਹਰਬਾਨ, ਧੀਰਮਲ ਐਂਡ ਰਾਮ ਰਾਏ, ਤਿੰਨੇ ਸਰਕਾਰੀ ਟੌਟ ਬਣ ਗਏ ਸੀ ਔਰ ਤਿੰਨਾਂ ਨੂੰ ਸਰਕਾਰ ਦੀ ਸਹਿ ਤੇ ਅਸਲਾ ਬਹੁਤ ਬਰੂਦ ਦਿੱਤਾ ਗਿਆ ਔਰ ਉਹਨਾਂ ਨੇ ਕਿਹਾ ਸੀ ਵੀ 10ਵੇਂ ਪਾਤਸ਼ਾਹ ਦੇ ਵਿਰੁੱਧ ਇਹ ਖੜੇ ਵੀ ਲਾਮਬੰਦ ਤਿੰਨੇ ਕੀਤੇ। ਮਹਾਰਾਜ ਨੇ ਕਿਹਾ ਵੀ ਜੇ ਆਪਾਂ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਆ ਤਾਂ ਸਾਡੀ ਲੜਾਈ ਜ਼ੁਲਮ ਤੇ ਜ਼ਾਲਮ ਦੇ ਖਿਲਾਫ ਚੱਲ ਰਹੀ ਹੈ, ਅਸੀਂ ਆਪਣੇ 'ਚ ਉਲਝ ਜਾਾਂਗੇ। ਆ ਦੇਖ ਲਓ ਮਹਾਰਾਜ ਜੀ ਸਤਿਗੁਰਾਂ ਦੀ ਸੋਚ, ਦੂਰਅੰਦੇਸ਼ੀ। ਅਸੀਂ ਕੋਸ਼ਿਸ਼ ਆਪਣੀਆਂ ਮੁੱਦੇ ਛੱਡ ਦਿੰਦੇ ਆ ਤੇ ਅਸੀਂ ਆਪਣੇ 'ਚ ਉਲਝਣ ਦੀ ਕੋਸ਼ਿਸ਼ ਕਰਦੇ ਆ, ਹਨਾ। ਇਹ ਸਾਡੇ ਇਤਿਹਾਸ ਤੋਂ ਭਾਈ ਸਿੰਦਰਪਾਲ ਸਿੰਘ ਜੀ ਬਹੁਤ ਸੇਧ ਲੈਣ ਦੀ ਲੋੜ ਹੈ। ਮਹਾਰਾਜ ਨੇ ਤਿੰਨੇ ਚੀਜ਼ਾਂ ਨੂੰ ਵਿਚਾਰ ਕੇ ਮਹਾਰਾਜ ਅੰਮ੍ਰਿਤਸਰ ਗਏ ਨਹੀਂ। ਬਹੁਤ ਵਧੀਆ। ਇੱਕ ਜਿਹੜਾ ਵੱਡਾ ਸਭ ਤੋਂ ਗੁਰੂ ਸਾਹਿਬ ਜੀ ਦੀ ਜਦੋਂ ਅਸੀਂ ਜੀਵਨੀ ਪੜ੍ਹਦੇ ਆ ਜਾਂ ਉਹਨਾਂ ਦੀਆਂ ਸਿੱਖਿਆਵਾਂ ਦੇ ਨਾਲ, ਕਿਉਂਕਿ ਗੁਰੂ ਸਾਹਿਬ ਜੀ ਸਾਰੇ ਗੁਰੂ ਸਾਹਿਬਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ, ਕਹਿਣੀ ਤੇ ਕਰਨੀ ਤੇ ਪੂਰੇ ਹੋਏ ਆ। ਤੇ ਹੁਣ ਜਦੋਂ ਗੁਰੂ ਸਾਹਿਬ ਜੀ ਨੂੰ ਹੁਕਮ ਆਉਂਦਾ ਦਿੱਲੀ ਤੋਂ ਕਿ ਅਗਰ ਤੁਸੀਂ ਇਹਨਾਂ ਜੋ ਸਨਾਤਨ ਧਰਮ ਦੇ ਲੋਕ ਨੇ ਉਹਨਾਂ ਦੀ ਤੁਸੀਂ ਧਰਮ ਬਚਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਸਾਡੇ ਦਰਬਾਰ 'ਚ ਪੇਸ਼ ਹੋਣਾ ਪਵੇਗਾ। ਤੇ ਫਿਰ ਕਿਹੋ ਜਿਹਾ ਉਹ ਸਮਾਂ ਸੀ ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਤੋਂ ਚਾਲੇ ਪਾਏ ਦਿੱਲੀ ਵੱਲ ਨੂੰ, ਕਿਹੜੇ ਰਾਹਾਂ ਵਿੱਚੋਂ ਗਏ? ਸਾਡੇ ਕੋਲ 10 ਮਿੰਟ ਬਾਕੀ ਨੇ, ਜੇ ਆਪਾਂ ਥੋੜਾ ਸੰਖੇਪ ਦੇ ਵਿੱਚ ਦੱਸ ਦਈਏ, ਅਗਲੀ ਵਾਰ ਇਸ ਵਿਸ਼ੇ ਨੂੰ ਆਪਾਂ ਹੋਰ ਡਿਟੇਲ ਦੇ ਵਿੱਚ ਜਾਣੀ ਕਿ ਉਹਨੂੰ ਵਿਸਤਾਰ ਦੇ ਵਿੱਚ ਅਗਲੀ ਵਾਰ ਆਪਾਂ ਇਸ ਨੂੰ ਡਿਸਕਸ ਕਰ ਲਵਾਂਗੇ। ਸਿੰਦਰਪਾਲ ਸਿੰਘ ਜੀ ਗੱਲ ਇਹ ਆ ਕਿ ਜੇ ਆਪਾਂ ਉਹ ਰਸਤੇ ਨੂੰ ਵਿਚਾਰਨ ਲੱਗੇ, 2 ਫੇਰੀਆਂ ਹੋਈਆਂ ਮਹਾਰਾਜ ਦੀਆਂ, ਜਿਵੇਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ 4 ਉਦਾਸੀਆਂ ਦੇ ਨਾਮ ਦੇ ਕੀਤਾ ਨਾ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ 2 ਫੇਰੀਆਂ ਹੋਈਆਂ ਨੇ, ਇੱਕ ਪ੍ਰਚਾਰ ਫੇਰੀ ਤੇ ਇੱਕ ਸ਼ਹੀਦੀ ਫੇਰੀ। ਜੀ ਸ਼ਹੀਦੀ ਫੇਰੀ ਦੇ ਵਿੱਚ ਲਾਮਬੰਦ ਕੀਤਾ ਦੁਨੀਆ ਨੂੰ, ਮਤਲਬ ਦਿਲ ਛੱਡ ਚੁੱਕੇ ਸੀ, ਅੰਦਰੋਂ ਬੁੱਝ ਚੁੱਕੇ ਸੀ, ਆਸਰਾ ਕੋਈ ਹੈ ਨਹੀਂ ਸੀ। ਔਰ ਇਹ ਤੂਫਾਨੀ ਮਹਾਰਾਜ ਦਾ ਦੌਰਾ ਸੀਗਾ ਜਿਹੜਾ ਸ਼ਹੀਦੀ ਦੌਰਾ ਸੀ, ਜਦੋਂ ਸਤਿਗੁਰ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਨਿਕਲਦੇ ਆ ਨਾ, ਔਰ ਦੁਨੀਆ ਨੂੰ ਐਡਾ ਵੱਡਾ ਆਸਰਾ, ਜਿਵੇਂ ਡੁੱਬਦੇ ਨੂੰ ਨਾ, ਜੇ ਕੋ ਡੁੱਬੇ ਫਿਰ ਹੋਵੇ ਸਾਰ, ਜੇ ਕਿਸੇ ਡੁੱਬਦੇ ਨੂੰ ਨਾ ਕਿਤੇ ਤਿਨਕਾ ਮਾਤਰ ਦਾ ਹੀ ਸਹਾਰਾ ਮਿਲ ਜੇ। ਉਹ ਮਹਾਰਾਜ ਨੇ ਲਾਮਬੰਦ ਕਰਤਾ। ਉਦੋਂ ਦੀਆਂ ਅਖਬਾਰਾਂ ਦਰਬਾਰੇ ਮੌਲਾ ਅਖਬਾਰ ਸੀ ਉਸ ਟਾਈਮ ਦੀ, ਔਰੰਗਜ਼ੇਬ ਦੇ ਦਰਬਾਰ ਵਿੱਚ ਇਸ ਚਾਰੇ ਪਾਸੇ ਜਾਂਦੀ ਸੀ। ਇਸ ਅਖਬਾਰ ਨੇ ਇੰਨਾ ਕੁ ਰੌਲਾ ਪਾਇਆ, ਬਾਕੀ ਕਾਜ਼ੀਆਂ ਮੁਲਾਨੇ ਨੇ ਏਡਾ ਰੌਲਾ ਪਾਇਆ ਕਿ ਜਿਹੜਾ ਪੰਜਾ ਹਸਨ ਅਬਦਾਲ ਆ ਜਿੱਥੇ, ਇੱਥੇ ਔਰੰਗਜ਼ੇਬ ਉਸ ਟਾਈਮ ਗਿਆ ਹੋਇਆ ਸੀ, ਇੱਥੇ ਕਾਜ਼ੀਆਂ ਦੀਆਂ ਔਰ ਮੁਖਬਰਾਂ ਦੀਆਂ, ਨਵਾਬਾਂ ਦੀਆਂ, ਸੂਬਿਆਂ ਦੀਆਂ, ਮੌਲਵੀਆਂ ਦੀਆਂ, ਜਜੂਸਾਂ ਦੀਆਂ ਚਿੱਠੀਆਂ ਪਹੁੰਚਦੀਆਂ ਨੇ ਦੜਾ ਦੜ ਔਰੰਗਜ਼ੇਬ ਨੂੰ ਕਿ ਐਡਾ ਤੂਫਾਨੀ ਦੌਰਾ ਆ ਰਿਹਾ ਵੀ ਜਿੱਧਰ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜਾਂਦੇ ਨੇ, ਇੱਕ ਤਾਂ ਮਾਇਆ ਬਹੁਤ ਬਣ ਰਹੇ ਨੇ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਖੂਹ ਲਵਾਓ, ਬੌਲੀਆਂ ਲਵਾਓ ਔਰ ਧਰਮਸ਼ਾਲਾ ਬਣਵਾਓ ਔਰ ਜਿੰਨੇ ਟੱਲ ਖੜਕਦੇ ਨੇ, ਜੇ ਇੱਕ ਖੜਕਦਾ ਨਾ 4 ਖੜਕਾਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਰਤੀਆਂ ਕਰੋ, ਆਪਣੇ ਧਰਮ 'ਚ ਪਰਪੱਕ ਹੋ, ਨਾ ਛੱਡਿਓ ਧਰਮ। ਉਹਨਾਂ ਨੂੰ ਇਹ ਪਤਾ ਸੀ ਉਹਨੇ ਵਾਪਸ ਨਹੀਂ ਆਉਣਾ ਹੈਗਾ ਤੇ ਉਹਨਾਂ ਨੂੰ ਜਾਣ ਸੀ ਗੁਰੂ ਸਾਹਿਬ ਜੀ। ਮਹਾਰਾਜ ਦੇ ਬਚਨਾਂ 'ਚ ਕਿੱਡਾ ਦਮ ਹੋਣਾ, ਮਾਲਕ ਦੇ ਬਚਨ ਨੇ। ਬਿਲਕੁਲ। ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋਡੀਐ, ਬਾਹੇ ਜਿਨ੍ਹਾਂ ਕੀ ਪਕੜੀ ਹੈ, ਸਿਰ ਦੀਜੈ ਬਾਹੇ ਨਾ ਛੋੜੀਐ। ਜਿੱਧਰ ਨੂੰ ਮਹਾਰਾਜ ਕਹੇ ਬਾਹ ਫੜਦੇ ਗਏ। ਐਡਾ ਲਾਮਬੰਦ ਤੂਫਾਨ ਪੈਦਾ ਹੋਇਆ। ਨਾਲ ਮਹਾਰਾਜ ਦੇ ਨਾਲ ਤਾਂ 5 ਸਿੱਖ ਸੀ, ਪਰ ਜਿਹੜੀ ਹਜੂਮ ਨਾਲ ਜੁੜ ਗਿਆ ਨਾ, ਉਸ ਨੇ ਤਾਕਤ ਹਿਲਾਤਾ ਤੇ ਖਤਰਾ ਪੈਦਾ ਹੋ ਗਿਆ। ਉਹਨਾਂ ਨੂੰ ਹੈਗਾ ਵੀ ਇਹ ਬਹੁਤ ਵੱਡਾ। ਭਾਈ ਸਿੰਦਰਪਾਲ ਸਿੰਘ ਜੀ ਕਦੇ ਸ਼ਹੀਦੀ ਦਾ ਆਪਾਂ ਖਾਸ ਕੱਲੀ ਦਾ ਫੇਰ ਵਿਚਾਰਾਂਗੇ ਜੀ। ਗੁਰੂ ਗਰੀਬ ਨਿਵਾਸ ਸੱਚੇ ਪਾਤਸ਼ਾਹ ਜੀ ਨੇ ਔਰ ਜੋ ਕਿਹਾ ਸੀ ਉਹ ਕਰਕੇ ਵਿਖਾਇਆ। ਔਰ ਕਿਸੇ ਇੱਕ ਬੰਦੇ ਦਾ, ਬਾਦਸ਼ਾਹ ਤਾਂ ਜਿਹੜੀਆਂ ਫੌਜਾਂ ਨਾਲ ਟੱਕਰਾਂ ਲੈਂਦੇ ਨੇ ਜੀ, ਬਾਦਸ਼ਾਹ ਇੱਕ ਦੂਜੇ ਮੁਲਕ ਨਾਲ ਟੱਕਰ ਲੈ ਲੈਂਦੇ ਨੇ, ਤੇ ਬਾਦਸ਼ਾਹ ਨੂੰ ਬਿਨਾਂ ਸ਼ਸਤਰਾਂ ਤੋਂ ਇੱਕ ਇਕੱਲੇ ਗੁਰੂ ਤੇਗ ਬਹਾਦਰ ਮਹਾਰਾਜ ਤੋਂ ਇੰਨਾ ਕਿਵੇਂ ਖਤਰਾ ਹੋਇਆ? ਵਾਹ, ਸੋਚਣ ਦੀ ਗੱਲ ਹੈ। ਸੋਚਣ ਦੀ ਗੱਲ ਹੈ ਜੀ, ਸੋਚਣ ਦੀ ਗੱਲ ਹੈ। ਇਕੱਲੇ ਸਿੰਗਲ ਸੀ, ਪਰ ਜਿਹੜੀ ਉਹਨਾਂ ਨਾਲ ਪਿਆਰ ਵੰਡਿਆ ਨਾ, ਉਹਦੇ ਹਿੰਦੂ ਵੀ, ਮੁਸਲਮਾਨ ਵੀ, ਹਰ ਮਜ਼ਹਬ ਉਸ ਟਾਈਮ ਜਿਹੜੇ ਜਾਤਾਂ ਪਾਤਾਂ ਵਿੱਚ ਘਿਰਿਆ ਪਿਆ ਸੀ ਹਿੰਦੁਸਤਾਨ, ਮੈਂ ਕਹਿੰਦਾ ਚਿੱਕੜ 'ਚ ਡੁੱਬਿਆ ਹੋਇਆ,
ਦੁਨੀਆ ਨੂੰ ਆਸ ਹੋ ਗਈ ਵੀ ਚਿੱਕੜ ਚੋਂ ਜੇ ਸਾਨੂੰ ਖੁੱਬਿਆਂ ਹੋਇਆਂ ਨੂੰ ਡਿੱਗਿਆਂ ਨੂੰ ਅੱਜ ਕੁਚਲਿਆਂ ਨੂੰ ਕੋਈ ਕੱਢ ਰਿਹਾ ਤਾਂ ਇਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਸੇ ਕੱਢ ਰਹੇ ਨੇ। ਮਹਾਰਾਜ ਦੀ ਰੂਹਾਨੀਅਤ ਐਵੇਂ ਤਾਂ ਨਹੀਂ ਜੇ ਕਹਿ ਦਈਏ ਉਸ ਵੇਲੇ ਦੀ ਜਿਹੜੀ ਭਾਰਤ ਦੀ ਜਨਤਾ ਸੀ ਜਾਂ ਲੋਕਾਂ ਨੇ ਕਿਹਾ ਸੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਇਹ ਤਾਂ ਭਾਈ ਸੁੰਦਰਪਾਲ ਸਿੰਘ ਜੀ ਹਿੰਦ ਦੀ ਚਾਦਰ ਤਾਂ ਅਸੀਂ ਕਹਿੰਦੇ ਆ। ਮੈਂ ਸੋਚਦਾ ਉਹਨਾਂ ਦੀ ਚਾਦਰ ਦੇ ਦਾਇਰੇ ਬੰਦੇ ਆਪਣੀ ਦੁਨੀਆ ਦੀ ਚਾਦਰ, ਦੁਨੀਆ ਦੀ ਚਾਦਰ ਹੈ ਜੀ, 3 ਲੋਕਾਂ ਦੀ ਚਾਦਰ ਹੈ। ਐਡਾ ਵੱਡਾ ਜ਼ਾਲਮ ਤੇ ਕੱਟੜ ਔਰੰਗਜ਼ੇਬ ਹੋਵੇ ਔਰ ਉਦੋਂ ਬਾਅਦ ਜਦੋਂ ਤੋਂ ਮਹਾਰਾਜ ਦੇ ਪਾਤਸ਼ਾਹ ਜੀ ਦਿੱਲੀ ਚਲੇ ਗਏ, आगरे तो दिल्ली चले गए और एक भी जनेऊ नहीं लिया, एक भी जनेऊ नहीं लिया। और ये महाराज की रूहानीयत है ते सावर ने जावर दे उत्ते एडी जाकड़ पाई। ठीक है जी बाबा जी, अखीर तो मैं तुहाडे कोल एक सुनेहा तुहाडे कोल लवांगा कि इस गुरु साहब के उपदेश नूं असीं होर घट के पहुँचाउणा। ते मैं जिहड़े साडे मेहमान आए ने वो बड़े लंबे समय तो बाबा जी दीयां विचारां सुन रहे हैं। और बाबा जी तुहाडी जिहड़ी सिੱਖਿਆ जे कह दईए जो तुहाडा जो तुसीं ना ਸਿੰਘਾਂ ਨੂੰ दस रहे हैं, इन्हां दे उत्ते भी काफ़ी वधिया असर हो रहा। ते नाल दी नाल प्यारे दर्शकों असीं जदों देखदे हां कि महापुरखां दा यही वडियाई हुंदी है, यही वडत्तन हुंदी है कि जो साडी दुनियावी लोकां दी समझ विच नहीं गल पैंदी ਉਹ ਇਹ ਮਹਾਂਪੁਰਖ ਜਿਹੜੇ ਸਾਨੂੰ ਆਪਣੇ ਬਚਨਾਂ ਦੇ ਨਾਲ ਸਾਨੂੰ ਬੜੇ ਵਿਸਤਾਰ ਦੇ ਨਾਲ ਸਾਨੂੰ ਸਮਝਾਉਂਦੇ ਆ। ਤੇ ਹੁਣ ਅਸੀਂ ਗੱਲ ਅਸੀਂ ਨਾਲ ਦੀ ਨਾਲ ਕਰ ਦਈਏ ਕਿ ਇੱਕ ਮੈਸੇਜ ਅਸੀਂ ਲੈ ਲਈਏ ਇੱਕ ਮਿੰਟ ਦਾ। Andre, what would you like to say towards the end of the program, because we are starting a Khand part which is going to run for 3 days on Friday. So what sort of message would you like to give to our audience? Well, I'd like probably to say once more how the message of the ninth guru applies to nowadays, because it seems to me that nowadays people are looking for something more, and that is people are looking for a greater inner peace. I can see it in the programs I run for meditation interfaith program. And it's like people are also seeking world peace, but of course world peace cannot be achieved unless we find peace within ourselves. Wow. And you can see that sometimes people go to the temple and for their devotion, for the prayers, which is wonderful. But I think it's very important nowadays to be able to be very honest with ourselves and to really look what is going on inside us. And so it doesn't matter maybe what we're doing what it appears on the outside, but we have to be very honest with what is going on inside. With yourself. Thank you very much, Andre. So we have very short time left now. Thank you. What would you like to say from your heart? I think everyone should attend the Akhand Path this weekend and get Laha of the Akhand Path. I mean, it's scientifically proven that Gurbani raises your vibration and consciousness, and I think everyone should tap into it and come, definitely. Very nicely said. Sarvaroga Akhadnam. The Gurbani is the medicine of all the pains and definitely. ਤੁਸੀਂ ਭਾਜੀ ਸਤੰਦਿਸ਼ ਤੁਸੀਂ ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਆ? ਮੈਸੇਜ ਇਹੀ ਆਪਣੇ just to finish off with, of course, everything that Baba Ji has obviously graced us with, and obviously everything Andreas and Parmajit Paji has contributed. Just I want to finish off with the Janau, the concept of the Janau. One last thing. At the time of Guru Maharaj's Shahidi, they asked him at the time, they said, this Janau, to protect this sacred thread, you are giving this sacrifice today. And they said that as Guru Nanak, you discarded this. Yep. And now you're giving your life to protect it. Yeah, wow. And Maharaj said, they said, it is not about the Janau. It never was. It wasn't then, it isn't now. It's about people's right to express to their sovereignty and their right to practice their faith. And the right to that freedom, because the Almighty God gives us that freedom of choice, that free will, and they were the protector of humanity and protector of the world. Shristi di Chadar, the Hindi Chadar. So, ਹਾਂਜੀ ਇਹਨਾਂ ਦੇ ਨਾਲ ਇਸ ਦੇ ਨਾਲ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਅਖੀਰ ਦੇ ਵਿੱਚ ਤੁਹਾਡੇ ਵੱਲੋਂ ਅਸੀਂ ਸੁਨੇਹਾ ਲੈਣਾ ਚਾਹੁੰਦੇ ਹਾਂ ਕਿ ਜੋ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਆਪ ਜੀ ਬਹੁਤ ਉਹਦੇ ਵਿੱਚ ਯੋਗਦਾਨ ਪਾ ਰਹੇ ਹੋ, ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਆ? ਤੇ ਨਾਲ ਦੀ ਨਾਲ ਸਿੱਖ ਚੈਨਲ ਦੀ 13ਵੀਂ ਵਰ੍ਹੇਗੰਢ ਵੀ ਮਨਾਈ ਜਾ ਰਹੀ ਹੈ ਤੇ ਸਰਬੱਤ ਦੇ ਭਲੇ ਵਾਸਤੇ ਵੀ ਆਪਾਂ ਅਰਦਾਸ ਕਰਦੇ ਹਾਂ, ਹਮੇਸ਼ਾ ਕਰਦੇ ਰਹਿੰਦੇ ਹਾਂ। ਅਖੀਰ ਦੇ ਵਿੱਚ ਤੁਹਾਡੇ ਵੱਲੋਂ ਇੱਕ ਸੰਦੇਸ਼। ਭਾਈ ਸੁੰਦਰਪਾਲ ਸਿੰਘ ਜੀ, ਅਖੀਰ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਸਿੱਖ ਚੈਨਲ
ਚੈਨਲ ਨੂੰ ਕਹੂੰਗਾ ਵੀ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਉਣਾ ਹੈ ਅੰਮ੍ਰਿਤ ਵੇਲੇ 29 ਜੁਲਾਈ ਨੂੰ ਜੀ, ਔਰ ਸਿੱਖ ਚੈਨਲ ਦੇ ਜਿਹੜੇ ਹੈਡ ਨੇ ਬਲ ਸਾਹਿਬ ਜਾਂ ਬੀਬੀ ਗੁਰਪ੍ਰੀਤ, ਇਹਨਾਂ ਚੋਂ ਇੱਕ ਜਾਣਾ ਉੱਥੇ ਗੁਰੂ ਸਾਹਿਬ ਜੀ ਨੂੰ ਜਦੋਂ ਬੇਨਤੀ ਹੋ ਨਾ ਮਹਾਰਾਜ ਜੀ ਸਿੱਖ ਚੈਨਲ ਤੇ ਆਓ, ਉੱਥੇ ਵਿੱਚ ਹਾਜ਼ਰ ਹੋਣ। ਬਿਲਕੁਲ। ਔਰ ਸਿੱਖ ਚੈਨਲ ਦਾ ਸਟਾਫ ਵੀ ਉੱਥੇ ਕੁਛ ਹਾਜ਼ਰ ਹੋਵੇ, ਕੁਛ ਇੱਥੇ ਫੁੱਲ ਲੈ ਕੇ ਖੜੇ ਹੋਣ ਜੋ ਸਤਿਗੁਰ ਜੀ ਆਉਣੇ ਆ। ਔਰ ਮੈਂ ਬੁੰਗਾ ਸਾਹਿਬ ਦੀਆਂ ਤੇ ਬਰਮਿੰਗਮ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੂੰ ਕਿ ਇਕੱਲੇ ਸਿੱਖ ਚੈਨਲ ਦਾ ਨਹੀਂ ਹੈ, ਸਾਡਾ ਸਾਰੇ ਵਰਲਡ ਦਾ ਅਸੀਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਉਸ ਤੋਂ ਮਨਾ ਰਹੇ ਹਾਂ। ਜਦੋਂ ਗੁਰੂ ਸਾਹਿਬ ਜੀ ਨੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੋਂ ਅੰਮ੍ਰਿਤ ਵੇਲੇ ਚੱਲਣਾ, ਤਕਰੀਬਨ ਮੇਰੇ ਖਿਆਲ ਨਾਲ 4-4:30 ਵਜੇ ਸਤਿਗੁਰੂ ਜੀ ਉੱਥੋਂ ਰਵਾਨਾ ਹੋਣਗੇ ਆਪਣੀ ਗੱਡੀ ਵਿੱਚ। ਮਹਾਰਾਜ ਦੀ ਗੱਡੀ ਸਪੈਸ਼ਲ ਹੈ, ਉਹਦੇ ਵਿੱਚ ਸਤਿਗੁਰੂ ਹੀ ਸਵਾਰ ਹੁੰਦੇ ਨੇ ਜਾਂ ਪਿੱਛੇ ਸਿੱਖ, ਔਰ ਉਹਦੇ ਪਿੱਛੇ ਬੁੰਗਾ ਸਾਹਿਬ ਦੀਆਂ ਜਿੰਨੀਆਂ ਸੰਗਤਾਂ ਨੇ ਉਹ ਗੱਡੀਆਂ ਲਾ ਲੈਣ। ਨਿਹੰਗ ਸਿੰਘ ਗੁਰਮੁਖਾਂ ਨੂੰ ਵੀ ਮੈਂ ਬੇਨਤੀ ਕਰੂੰ, ਸਭ ਤੋਂ ਗੁਰੂ ਕੀਆਂ ਲਾਡਲੀਆਂ ਫੌਜਾਂ ਦੀ ਗੱਡੀ ਅੱਗੇ ਹੋਵੇ, ਮਹਾਰਾਜ ਤੋਂ ਵੀ ਅੱਗੇ ਗੁਰੂ ਕੀਆਂ ਲਾਡਲੀਆਂ ਫੌਜਾਂ, ਫਿਰ ਉਹ ਨਰਸਿੰਘੇ ਤੇ ਨਗਾਰੇ ਵਜਾਉਂਦੇ ਆਉਣ। ਔਰ ਮਹਾਰਾਜ ਦਾ 400 ਸਾਲਾ ਪ੍ਰਕਾਸ਼ ਉਤਸਵ ਅਸੀਂ ਖੁਸ਼ੀ ਬਹੁਤ ਹੀ ਖੁਸ਼ੀ ਨਾਲ ਮਨਾਈਏ, ਕਿਉਂਕਿ ਜੇ ਆਪਣੇ ਕੋਈ ਬੱਚਿਆਂ ਦਾ ਕਿਤੇ ਹੋਰ ਸੈਲੀਬ੍ਰੇਟ ਹੁੰਦਾ ਕਿੰਨਾ ਚਾਅ ਹੁੰਦਾ। ਇਹ ਤਾਂ ਗੁਰੂ ਤਾਂ ਸਤਿਗੁਰ ਜੀ ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਕਿੰਨਾ ਕੁਛ ਵੀ ਅਸੀਂ ਕੁਰਬਾਨ ਕਰ ਦਈਏ, ਗੁਰੂ ਵੱਡਾ ਮਹਾਨ ਹੀ ਹੈ, ਮਹਾਨ ਹੀ ਹੈ। ਅਸੀਂ ਪਿਆਰ ਵੰਡੀਏ। ਔਰ ਸਾਰੀਆਂ ਸੰਗਤਾਂ ਵਧਾਈ ਦੇ ਪਾਤਰ ਨੇ। 29 ਜੁਲਾਈ ਤੋਂ ਲੈ ਕੇ 30 ਜੁਲਾਈ ਨੂੰ ਮੱਧ ਔਰ 31 ਜੁਲਾਈ ਨੂੰ ਭੋਗ ਪੈਣਗੇ। ਔਰ ਸਾਰੇ ਜਿੰਨੀਆਂ ਸੰਪਰਦਾਵਾਂ ਜਿੰਨੇ ਗੁਰਸਿੱਖ ਪਿਆਰੇ ਸਾਰੇ ਦਰਸ਼ਨ ਦਿਓ। ਔਰ 9ਵੇਂ ਮਹੱਲੇ ਦੇ ਸ਼ਲੋਕ ਸਿੱਖ ਚੈਨਲ ਤੇ ਚੱਲਣਗੇ। ਮੈਂ ਪੂਰੇ ਵਰਲਡ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਆਪਣੇ ਘਰਾਂ ਦੇ ਟੀਵੀਆਂ ਦੇ ਮੂਹਰੇ ਬਹਿ ਜਿਓ। ਫਿਰ ਨਾਲ ਜਦੋਂ ਗ੍ਰੰਥੀ ਸਿੰਘ ਗਾਇਨ ਕਰਨਗੇ ਨਾ, ਭਾਈ ਸਿੰਦਰਪਾਲ ਸਿੰਘ ਜੀ, ਫਿਰ ਨਾਲ ਗਾਇਨ ਕਰਿਓ 9ਵੇਂ ਮਹੱਲੇ ਦੇ ਸ਼ਲੋਕ, ਖਾਸ ਕਰਕੇ ਸਾਡੇ ਸਤਿਗੁਰਾਂ ਦਾ 400 ਪ੍ਰਕਾਸ਼ ਹੁੰਦਾ। ਇੰਨੀ ਗੱਲ ਮੈਂ ਕਹੂੰਗਾ ਭਾਈ ਸਭ ਨੂੰ। ਮੈਂ ਵਧਾਈ ਵੀ ਦਿੰਦਾ ਔਰ ਵਧਾਈਆਂ ਅੱਗੇ ਵੀ ਦੇਵਾਂਗੇ ਤਾਂ ਭਾਈ ਸਿੰਦਰਪਾਲ ਸਿੰਘ। ਸੋ ਇਸ ਦੇ ਨਾਲ ਹੀ ਪਿਆਰੇ ਦਰਸ਼ਕੋ ਬਹੁਤ ਧੰਨਵਾਦ ਸਾਡੇ ਮਹਿਮਾਨਾਂ ਦਾ, ਖਾਸ ਤੌਰ ਤੇ ਬਾਬਾ ਫੌਜਾ ਸਿੰਘ ਜੀ ਦਾ। ਤੇ ਆਓ ਇੱਥੇ ਅਸੀਂ ਵਿਦਾਇਗੀ ਦੀ ਫਤਿਹ ਬੁਲਾਉਂਦੇ ਹਾਂ। ਤੇ 29 ਤਰੀਕ ਨੂੰ ਸ਼ੁੱਕਰਵਾਰ ਨੂੰ ਜ਼ਰੂਰ ਤੁਸੀਂ ਸਵੇਰੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰੋ। ਤੇ ਕਿਸੇ ਵੀ ਵਜ੍ਹਾ ਕਰਕੇ ਨਹੀਂ ਆ ਸਕਦੇ ਤੇ 31 ਤਰੀਕ ਨੂੰ ਐਤਵਾਰ ਹੈ ਤੇ ਤੁਸੀਂ ਭੋਗ ਦੇ ਉੱਤੇ ਜ਼ਰੂਰ ਪਹੁੰਚਣਾ। ਇੱਥੇ ਹੀ ਵਿਦਾਇਗੀ ਦੀ ਫਤਿਹ ਬੁਲਾਉਂਦੇ ਹਾਂ। ਭੁੱਲਣ ਚੁੱਕਣ ਦੀ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।